यहोवा का रूह साडी विच हलेलुया, यहोवा का जलाल साडी विच, यहोवा नूं कह प्रभु अपने आप नूं साडी ते प्रगट कर, यीशु मसीह अपने जलाली चेहरे नूं साडी ते प्रगट कर, चेखे तेरे वेखे मेले सुंदे वेले मेले, चेखे तेरे वेखा थारा रबा पाला सुंदे वेले मेले। Jesus, hallelujah. Jesus, Julia, Julia, yes, Julia, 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 yes. मैंने खोया था जो वो मुझे मिल गया, मैंने खोया था जो वो मुझे मिल गया, हर घड़ी हर सुबह गोवा ਰਹਿਮਤਾਂ ਮਤਲਬ ਜੀਵਨ ਲਿਖੋ ਜਾਵਾ
तेरी कृपा तेरा अनुग्रह है साडे उत्ते कि तू सानू अपने पाक कदमां दे विच बैठण दा फजल बख्शिया करे। असीं तेरा धन्नवाद करदे आं प्रभु पिता परमेश्वर। खुदावन अपने आप तेरे हाथ विच दिंदे आं, सारा जलाल तेरा है प्रभु पिता परमेश्वर, सारी महिमा तेरी है खुदावन। स्वर्गीय पिता जिवें हुण तक साडी मदद कीती है, अगवाई कीती है, इसी तरह अगे करना खुदावन, तेरा धन्नवाद करदे धन्नवाद करदे। आइए असीं अपनी अखर बंद रखांगे, शीरां नूं चुकाई रखांगे। सो साडे विच प्रभु दा आसपास सतपाल जी ने, असीं उहनां नाल मिल के प्रभु दे पवित्र वचन दे लई प्रार्थना करांगे। आओ असीं अपनी अखां नूं बंद करिए, प्रभु दे वल अपना ख्याल लाइए। ओ साडा सिरजणहार, ओ साडी चट्टान है, ओ साडा बल है, ओ साडा घर है, ओ साडी आसा है, ओ साडी मुक्ति है, ओ साडी चट्टान है, ओ साडे लुकणे दी थां है। असीं उहदे वल अपना ख्याल लाइए। ओ नेचा दा बानी है, ओ नेचा दा करता है। जदों असीं उहदे कम्मां नूं, उहदे जीवन नूं वेखदे हां, उहदे वचन कलाम नूं, ते सानूं प्रभु दिसदा है, असीं उहनूं तकीए वेखीए ते साडे विच नेचा विश्वास वधदा है। असीं सब जणे प्रभु दे वल अपना ख्याल लगाईए। पवित्र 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 सैना दे जोहवा पवित्र परमेश्वर, असीं तुहाडी तारीफ करदे हां, असीं तुहाडे अगे अपने सिरां नूं झुकाने हां। प्रभु जी यीशु मसीह तुहाडे कदमां दे अगे झुक जाने हां, वेख जाने हां। प्रभु जी तुसीं फेर अपनी महिमा दा तारीफ करन दा मौका दित्ता है। प्रभु जी अज दी रात दे विच असीं तुहाडा धन्नवाद करदे हां। इस नगर दे विच तुसीं सानू लै के आए जे प्रभु जी, इह नगर दी असीं सुख सलामती मंगदे हां। प्रभु तुहाडे बेटे बेटियां जो भी दूरों नेड़े आए ने, इह नगर दे विचों आए ने, सब नू बरकत दिओ प्रभु, सब दा भला करिओ। ते तुहाडे दास भाई विनोद कलोजिया जी नू तुहाडे लहू दे विच रखाउने हां। जदों साडे नाल तुहाडे वचन दे रजीए हम कलाम हुंदे ने, तुसीं अपने वचन दे रजीए साडे नाल अपने दास दे रजीए गलबात करो प्रभु जी। पवित्र आत्मा पिता तुसीं यीशु मसीह दे नां दे विच अपने दास नूं मसा करो, इन्हां दे बुल्लां नूं सूहो प्रभु जी, ते गहरे गुजे भेत दिओ ता कि इन्हां दे वसीले सानूं सब नूं बरकत मिले। प्रभु इन्हां दी सेवा दे उत्ते, इन्हां दी पूरी फैमिली दे उत्ते तुहाडी वड्डी आसीस वड्डी बरकत होवे खुदावंद। ते प्रभु उच्चा ठाओ अपने बंदे नूं प्रभु जी, ता कि तुहाडे वचन कलाम नूं तुहाडी इच्छा दे मुताबक प्रभु लोकां दे उत्ते खुदावंद तुहाडे वचन नूं खोले, ते तुहाडे वचन नूं असीं सब जाणे सुन के प्रभु नेचा विश्वास करिए। सुन वाले नहीं इत्ते अमल करन वाले होइए। प्रभु 30 ते 60 नहीं 100 ते 1000 गुणा बरकत दे भागी असीं सब हो जाइए। अगला समा अपने हाथों में लो, ये दुआ प्रभु यीशु मसीह के जिंदा नाम च मांगते हैं, आमीन। हालेलुया हालेलुया हालेलुया। सो साडे को समा है कि असीं प्रभु दी पवित्र बाणी नूं सुणीए। सो साडे विच प्रभु दे बहुत ही आदरणीय दास प्रभु दास पास्टर विनोद कनौजिया जी, जिहड़े लगभग जदों असीं प्रभु दे विच आए सब तों पहलां इह सानूं मिले ने। हालेलुया। और पहले मेरे जिहड़े उस्ताद पहले भी आए ने पास्टर गुरदीप जी, लगभग इकट्ठिआं ने मिल के सेवा कीती है थोड़ा समा। हालेलुया। और उस तों बाद विच प्रभु दास विदेशां दे विच प्रभु इन्हां नूं लै के गया। मैं पहलां भी दस्सिआ आ कुआरे बंदे नूं अमेरिका का वीजा नहीं मिलता क्यों पास्टर जी, एड्डी वड्डी गवाही है इन्हां दी कि जो साडे कोल इत्थों गए भी मैं दिल्ली मीटिंग करनी, साडे घर मीटिंग सी, उस तों बाद विच दिल्ली गए ते आंदिआं ही खबर दित्ती है कि मेरा पासपोर्ट भी बनवा ता, किसी ने सारा कुछ ही करवा दिता, तो मैनूं कहिंदे तेरी तैयारी है। हालेलुया। सो प्रभु दास परमेश्वर दे एक काम ने, अनोखे काम जो है परमेश्वर करता है। सो इन्हां दी बहुत सारियां टेस्टिमनियां ने इन्हां दे जीवन च प्रभु ने जिवें काम कीते ने, पर इस वक्त असीं खुदा दी बाणी नूं सुणांगे। हालेलुया। और वह अपना तजर्बा जिहड़ा आ प्रभु ने किवें उन्हां दे जीवन च काम कीता आ, तो वह भी तुहानूं नाल दस्सणगे। सो जोरदार ताड़ियां दे नाल प्रभु दास दे सिर ते स्वागत करदे आ प्रभु दे पुत्र वचन दे। हालेलुया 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 हालेलुया। सब नूं जय मसीह की। अगर मैं बैठा रहां तो इतराज़ ते नहीं।
आओ एक बार फिर अपनी अखा बंद करिए, अपने हाथ उठाइए सर। हालेलुया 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 हालेलुया, थैंक यू जीसस। किला नाल टंगे सहारा क्यों नी लभदा, मार देने तने कहने बेटा जे तू रब। किला नाल टंगे सहारा क्यों नी लभदा, मार देने तने कहने बेटा जे तू रब, बेटा जे तू रब। क्यों नी तेनो सूली तू रब ने उतारिया, क्यों नी तेनो तो रब ने उतारिया। ओ लगा जांगाए मोहब्बत दा, ओ लगा जांगाए पार नहीं।
प्यार नहीं जे हारिया मार देने ताने केंदे बेटा जी रब किला ना लगे सहारा क्यों नहीं लग मार देने ताने केंदे बेटा जी तेरी हजूरी दे मुश्ताक तेरी हजूरी दे भुखे ते ध्याए हैं खुदावंद यीशुसी हालेलुया खुदावंद असी खाली दिल लैके तेरे हजूर च आए हैं तू साडे दिलां नूं अपनी हजूरी ना पार साडे दिलां चों हर गंदगी कट खुदावंद यीशुसी हर गुज्जा पाप हर गुप्त गुनाह हर तरह दी खुदावंद आलूदगी साडी जिंदगियां चों कट ਸਾਡੇ ਦਿਲਾਂ ਨੂੰ ਅੱਗ ਲਾ ਪਵਿੱਤਰ ਯਿਸੂ ਮਸੀਹ ਦੇ ਚੇਲੇ ਇਮਾਊਸ ਨਗਰ ਨੂੰ ਜਾ ਰਹੇ ਸਨ ਯਿਸੂ ਮਸੀਹ ਨਿਰਾਲੇ ਰੂਪ ਦੇ ਵਿੱਚ ਉਹਨਾਂ ਦੇ ਵਿੱਚ ਪ੍ਰਗਟ ਹੋਇਆ ਤੇ 14 ਕਿਲੋਮੀਟਰ ਦੀ ਵਾਟ ਉਹਨਾਂ ਦੇ ਵਿੱਚ ਚੱਲਦਾ ਗਿਆ ਯਿਸੂ ਮਸੀਹ ਉਹਨਾਂ ਦੇ ਨਾਲ ਗੱਲਾਂ ਕਰ ਰਿਹਾ ਸੀ ਤੇ ਚੇਲੇ ਜਦੋਂ ਯਿਸੂ ਮਸੀਹ ਉਹਨਾਂ ਦੀ ਅੱਖਾਂ ਤੋਂ ਓਝਲ ਹੋਇਆ ਚੇਲਿਆਂ ਨੇ ਕਿਹਾ ਉਹ ਜਦੋਂ ਸਾਡੇ ਨਾਲ ਗੱਲਾਂ ਕਰਦਾ ਸੀ कि साडे दिलों दे विच अग नहीं सी बलदी हालेलुया जदों यीशु मसीह दी हजूरी आएगी दिलों दे विच अग बलेगी यीशु मसीह तेरी जलाली हजूरी नूं उस पिंड दे उत्ते मैं खोलदा तेरे नां दे विच मैं इस पिंड दे विच आना मैं तेरे सुरदूतां नूं खोलदा तेरे मसां नूं खोलदा खुदावंद इस पिंड दे उत्ते तेरी बरकत आए इस पिंड च जिहड़े तेनूं नहीं जाणदे खुदावंद यीशु मसीह तेरे प्यार तो वांझे ने उन्हां दे उत्ते यीशु मसीह तेरे प्यार का प्रकाशन खुल जावे यीशु मसीह दे नाम जिहड़े खुदावंद इस पिंड दे विच तेरियां जूह दियां पेड़ां ने जिन्हां दे जीवन ठंडे ने जिहड़े गुनगुने ने खुदावंद उन्हां दी जिंदगियां नूं अज दी रात छू मसा कर खुदावंद यीशु मसीह दे जलाली नां दे विच मंगदे आमीन हालेलुया परमेश्वर के वचन चो मैं तुहानू दो वचन देने चाहना पहला पढ़ो जल्दी ना एक पढ़ो अमोस नबी की किताब उदा 9 अध्याय उदा 11 वचन जल्दी जल्दी ना बाइबल पढ़नी मैं तुहानू बहुत सारी वचन परमेश्वर के कलाम चो देने हैं कि सुनना है परमेश्वर के कलाम हालेलुया हालेलुया हाथ उठा के जोर ना बोलो जोर ना हाथ उठा के जोर ना बोलो रोटी खाधी कि नहीं जोर ना इदा नहीं मेरे पिछे बोलना जी हालेलुया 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 पढ़ो अमोस नबी की किताब दा 9 अध्याय उदा 11 वचन हालेलुया पढ़िए जल्दी उस दिन मैं दाऊद के डिगे हुए डेरे नु खड़ा करांगा
ਉਸ ਦੀਆਂ ਤੇੜਾਂ ਨੂੰ ਬੰਦ ਕਰਾਂਗਾ, ਮੈਂ ਉਸਦੇ ਖੋਲੇ ਨੂੰ ਖੜਾ ਕਰਾਂਗਾ ਅਤੇ ਪੁਰਾਣਿਆਂ ਸਮਿਆਂ ਵਾਂਗੂ ਉਸ ਨੂੰ ਬਣਾਵਾਂਗਾ ਕਿ ਉਹ ਅਦੋਮ ਦੇ ਬਕੀਏ ਉੱਤੇ ਅਤੇ ਸਾਰੀਆਂ ਕੌਮਾਂ ਉੱਤੇ ਕਾਬੂ ਪਾ ਲੈ। ਉਸ ਦਿਨ ਮੈਂ ਦਾਊਦ ਦੇ ਡਿੱਗੇ ਹੋਏ ਡੇਰੇ ਨੂੰ ਖੜਾ ਕਰਾਂਗਾ। ਹਾਲੇਲੂਇਆ। ਕੀ ਲਿਖਿਆ ਇੱਥੇ ਗੌਰ ਨਾਲ ਸੁਣ। ਆਮੋਸ ਨਬੀ ਨੇ ਲਿਖਿਆ ਕਿ ਪਰਮੇਸ਼ੁਰ ਦਾ ਪੈਗਾਮ ਆਮੋਸ ਕੋਲ ਆਇਆ। ਪਰਮੇਸ਼ੁਰ ਨੇ ਆਮੋਸ ਨੂੰ ਕਿਹਾ ਕਿ ਉਸ ਦਿਨ, ਕਿਹੜੇ ਦਿਨ? ਉਸ ਦਿਨ ਜਿਸ ਵੇਲੇ ਆਮੋਸ ਨਬੀ ਦੇ ਕੋਲ ਇਹ ਅਗਾਮਵਾਕ ਆਇਆ, ਉਸ ਵੇਲੇ ਇਹ ਦਿਨ ਆਇਆ ਨਹੀਂ ਸੀ। ਨਬੀ ਆਪਣੀਆਂ ਅੱਖਾਂ ਦੇ ਨਾਲ ਭਵਿੱਖ ਨੂੰ ਦੇਖ ਰਿਹਾ ਹੈ ਕਿ ਭਵਿੱਖ ਦੇ ਵਿੱਚ ਪਰਮੇਸ਼ੁਰ ਯਹੋਵਾ ਕੀ ਕਰੇਗਾ, ਦਾਊਦ ਦੇ ਤੰਬੂ ਨੂੰ ਮੁੜ ਕੇ ਖੜਾ। ਹਾਲੇਲੂਇਆ। ਕਿਹਦੇ ਤੰਬੂ ਨੂੰ ਖੜਾ ਕਰੇਗਾ? ਦਾਊਦ ਦੇ ਤੰਬੂ ਨੂੰ ਮੁੜ ਕੇ ਖੜਾ ਕਰੇਗਾ। ਹੁਣ ਪੜ੍ਹੋ ਪ੍ਰੇਰਿਤਾਂ ਦੇ ਕੰਮ, ਰਸੂਲਾਂ ਦੇ ਕਰਤੱਵ, ਉਹਦਾ 15 ਅਧਿਆਏ, ਉਹਦਾ 15 ਤੇ 16 ਵਚਨ, ਜਲਦੀ ਨਾਲ ਪੜ੍ਹੋ। ਰਸੂਲਾਂ ਦੇ ਕਰਤੱਵ 15 ਅਧਿਆਏ ਦਾ 15 ਤੇ 16 ਵਚਨ ਪੜ੍ਹੀਏ ਜਲਦੀ ਨਾਲ। ਰਸੂਲਾਂ ਦੇ ਕਰਤੱਵ 15 ਤੇ 16 ਵਚਨ। ਅਤੇ ਨਬੀਆਂ ਦੇ ਵਚਨ ਇਸ ਨਾਲ ਮਿਲਦੇ ਹਨ। ਨਬੀਆਂ ਦੇ ਵਚਨ ਇਹਦੇ ਨਾਲ ਮਿਲਦੇ ਹਨ। ਹੁਣ ਕੀ ਇਹ ਯਰੂਸ਼ਲਮ ਦੇ ਵਿੱਚ ਯਿਸੂ ਮਸੀਹ ਦੇ ਚੇਲੇ ਇਕੱਠੇ ਹੋਏ ਨੇ? ਆਮੋਸ ਦੇ ਬਾਅਦ ਲਗਭਗ 700 ਵਰੇ ਗੁਜ਼ਰ ਗਏ ਨੇ। ਯਿਸੂ ਮਸੀਹ ਕਰੂਸ ਦੇ ਉੱਤੇ ਸਾਡੇ ਲਈ ਕੋਇਆ ਗਿਆ, ਪਤਾਲ 'ਚ ਗਿਆ, ਤੀਜੇ ਦਿਹਾੜੇ ਮੁਰਦਿਆਂ ਦੇ ਵਿੱਚੋਂ ਜੀ ਉੱਠਿਆ, ਬਾਪ ਦੇ ਸੱਜੇ ਹੱਥ ਬੈਠਾ ਹੈ। ਉਹਨੇ ਪਵਿੱਤਰ ਆਤਮਾ ਧਰਤੀ ਦੇ ਉੱਤੇ ਘੱਲਿਆ ਕਿ ਪੂਰੀ ਦੁਨੀਆਂ ਦੇ ਵਿੱਚ ਕਲੀਸਿਆਵਾਂ ਦੀ ਸਥਾਪਨਾ ਹੋ ਰਹੀ ਹੈ। 15 ਦੇ ਆਏ ਰਸੂਲਾਂ ਦੇ ਕਰਤੱਵ 'ਚ ਪਹਿਲੀ ਵਾਰ ਯਿਸੂ ਮਸੀਹ ਦੇ ਚੇਲੇ ਜਿਹੜੇ ਪੂਰੀ ਦੁਨੀਆਂ 'ਚ ਗਏ ਪਰਮੇਸ਼ੁਰ ਦਾ ਕਲਾਮ ਲੈ ਕੇ, ਸਾਰੇ ਯਰੂਸ਼ਲਮ ਦੇ ਵਿੱਚ ਪਹਿਲੀ ਵਾਰ ਇਕੱਠੇ ਹੋਏ ਤੇ ਪੂਰੀ ਦੁਨੀਆਂ ਤੋਂ ਗਵਾਹੀਆਂ ਤੇ ਬਹੁਤ ਅਦਭੁਤ ਖਬਰਾਂ ਲੈ ਕੇ ਆਏ ਕਿ ਕਿਸ ਤਰ੍ਹਾਂ ਪਰਮੇਸ਼ੁਰ ਦਾ ਕਲਾਮ ਧਰਤੀ ਦੀ ਸਾਰੀਆਂ ਕੌਮਾਂ 'ਚ, ਧਰਤੀ ਦੇ ਸਾਰੇ ਮੁਲਕਾਂ ਦੇ ਅੰਦਰ ਕੰਮ ਕਰ ਰਿਹਾ ਹੈ, ਕਿਸ ਤਰ੍ਹਾਂ ਪਰਮੇਸ਼ੁਰ ਦੀ ਕਲੀਸੀਆ ਪੂਰੀ ਦੁਨੀਆਂ ਦੇ ਅਲੱਗ ਅਲੱਗ ਇਲਾਕਿਆਂ 'ਚ ਸਥਾਪਿਤ ਹੋ ਰਹੀ ਹੈ। ਤੇ ਚੇਲੇ ਜਦੋਂ ਇਕੱਠੇ ਹੋਏ ਤੇ ਇੱਕ ਪ੍ਰੇਰਿਤ ਖੜਾ ਹੋ ਕੇ ਕੀ ਬੋਲਦਾ ਹੈ ਜਿਸ ਵੇਲੇ ਸਾਰੇ ਚੇਲੇ ਇਕੱਠੇ ਨੇ ਯਰੂਸ਼ਲਮ 'ਚ? ਇਹ ਪਹਿਲੀ ਯਰੂਸ਼ਲਮ ਕੌਂਸਲ ਹੈ ਜਿਹਦੇ ਵਿੱਚ ਸਾਰੇ ਯਿਸੂ ਮਸੀਹ ਦੇ ਰਸੂਲ ਇਕੱਠੇ ਹੋਏ ਨੇ। ਤੇ ਕੀ ਲਿਖਿਆ ਪੜ੍ਹੋ, 15 ਵਚਨ ਮੁੜ ਕੇ ਪੜ੍ਹੋ। ਅਤੇ ਨਬੀਆਂ ਦੇ ਵਚਨ ਇਸ ਨਾਲ ਮਿਲਦੇ ਹਨ ਜਿਵੇਂ ਲਿਖਿਆ ਹੈ, ਇਹਦੇ ਪਿੱਛੋਂ ਮੈਂ ਮੁੜ ਆਵਾਂਗਾ। ਇਹਦੇ ਪਿੱਛੋਂ ਮੈਂ ਮੁੜ ਆਵਾਂਗਾ। ਪਰਮੇਸ਼ੁਰ ਦੇ ਦਾਸ ਨਬੀਆਂ ਦੀ ਕਿਤਾਬਾਂ ਦੇ ਵਿੱਚੋਂ ਪਰਮੇਸ਼ੁਰ ਦੇ ਕਲਾਮ ਨੂੰ ਇਕੱਠਾ ਕਰਕੇ ਜਿਹੜੇ ਉੱਥੇ ਕਲੀਸਿਆ ਦੇ ਲੋਕ ਨੇ ਉਹਨਾਂ ਨੂੰ ਸਿਖਾ ਰਹੇ ਨੇ ਤੇ ਪ੍ਰੇਰਿਤ ਆਪੋ ਵਿੱਚ ਮਸ਼ਵਰਾ ਕਰ ਰਹੇ ਨੇ ਕਿ ਪਰਮੇਸ਼ੁਰ ਕਹਿੰਦਾ ਮੈਂ ਮੁੜ ਕੇ ਆਵਾਂਗਾ। ਹਾਲੇਲੂਇਆ। ਕੀ ਕਰਾਂਗਾ? ਮੈਂ ਮੁੜ ਕੇ ਆਵਾਂਗਾ। ਅੱਗੇ ਪੜ੍ਹੋ ਕੀ ਲਿਖਿਆ। ਅਤੇ ਦਾਊਦ ਦੇ ਡਿੱਗੇ ਹੋਏ ਡੇਰੇ ਨੂੰ ਬਣਾਵਾਂਗਾ। ਤੇ ਕੀ ਕਰਾਂਗਾ? ਦਾਊਦ ਦੇ ਡੇਰੇ ਨੂੰ ਮੁੜ ਕੇ ਕੀ ਕਰਾਂਗਾ? ਪੁਰਾਣੇ ਨੇਮ ਦੇ ਵਿੱਚ ਆਮੋਸ ਨਬੀ ਨੇ ਯਿਸੂ ਮਸੀਹ ਦੀ ਆਮਦ ਤੋਂ ਲਗਭਗ 700 ਸਾਲ ਪਹਿਲਾਂ ਇਹ ਅਗਾਮਵਾਕ ਕੀਤਾ ਕਿ ਪਰਮੇਸ਼ੁਰ ਕੀ ਖੜਾ ਕਰੇਗਾ? ਦਾਊਦ ਦਾ ਤੰਬੂ ਖੜਾ ਕਰੇਗਾ। ਹਾਲੇਲੂਇਆ। ਕਿਹੜੀ ਚੀਜ਼ ਖੜੀ ਕਰੇਗਾ? ਦਾਊਦ ਦਾ ਤੰਬੂ। ਤੁਹਾਨੂੰ ਪਤਾ ਹੈ ਪਰਮੇਸ਼ੁਰ ਨੇ ਸਭ ਤੋਂ ਪਹਿਲਾਂ ਮੂਸਾ ਦਾ ਤੰਬੂ ਖੜਾ ਕੀਤਾ। ਮੂਸਾ ਨੂੰ ਸਿਨਾਈ ਪਰਬਤ ਦੇ ਉੱਤੇ ਪਰਮੇਸ਼ੁਰ ਨੇ ਸਵਰਗ ਦਾ ਪੂਰਾ ਨਕਸ਼ਾ ਦਿਖਾਇਆ। ਪਰਮੇਸ਼ੁਰ ਨੇ ਮੂਸਾ ਦੇ ਅੰਦਰ ਪਾਇਆ ਸਭ ਕੁਝ, ਗਿਆਨ, ਬੁੱਧ ਤੇ ਪ੍ਰਕਾਸ਼ਨ, ਕਿ ਕਿਵੇਂ ਮੂਸਾ ਪਰਮੇਸ਼ੁਰ ਦੇ ਲਈ ਖੈਮਾ ਬਣਾਏਗਾ, ਤੰਬੂ ਬਣਾਏਗਾ, ਕਿਉਂਕਿ ਪਰਮੇਸ਼ੁਰ ਦੇ ਦਿਲ ਦੀ ਤਾਂਘ ਕੀ ਹੈ? ਪਰਮੇਸ਼ੁਰ ਦੇ ਦਿਲ ਦੀ ਤਾਂਘ ਇਹ ਸਾਡੇ ਵਿੱਚ ਆ ਕੇ ਵਸਣਾ। ਹਾਲੇਲੂਇਆ। ਤੁਹਾਨੂੰ ਪਤਾ ਹੈ ਸਵਰਗ ਦੇ ਪਰਮੇਸ਼ੁਰ ਦਾ ਦਿਲ ਕੀ ਚਾਹੁੰਦਾ ਹੈ? ਕਿ ਉਹ ਸਾਡੇ ਵਿੱਚ, ਜਿੱਥੇ ਤੁਸੀਂ ਬੈਠੇ ਹੋ ਨਾ, ਇਹਦੇ ਬਿਲਕੁਲ ਵਿੱਚ ਆ ਕੇ ਪਰਮੇਸ਼ੁਰ ਆਪਣਾ ਡੇਰਾ। ਹਾਲੇਲੂਇਆ। ਇਹ ਪਰਮੇਸ਼ੁਰ ਦੀ ਇੱਛਾ ਹੈ। ਉਹਨੇ ਮੂਸਾ ਦੇ ਦੁਆਰਾ ਇੱਕ ਤੰਬੂ ਖੜਾ ਕੀਤਾ ਬੀਆਬਾਨ ਦੇ ਵਿੱਚ, ਔਰ ਪਰਮੇਸ਼ੁਰ ਨੇ ਮੂਸਾ ਨੂੰ ਅਲੱਗ ਅਲੱਗ ਜਿਹੜਾ ਤੰਬੂ ਹੈ ਉਹਦੇ ਵਿੱਚ ਸੋਨੇ ਦੀ ਅਲੱਗ ਅਲੱਗ ਚੀਜ਼ਾਂ ਬਣਾਉਣ ਲਈ ਕਿਹਾ। ਇੱਕ 7 ਚਿਰਾਗ ਜਲਦੇ ਸਨ ਜਿਹਨੂੰ ਮਨੋਰਾ ਕਿਹਾ ਜਾਂਦਾ ਸੀ, ਉਹ ਸੋਨੇ ਦੀ ਬਣਾਈ ਗਈ। ਇੱਕ ਸੋਨੇ ਦੀ ਜਗਵੇਦੀ ਸੀ ਧੂਫ ਦੀ, ਜਿਹਦੇ ਉੱਤੇ ਧੂਫ ਦੁਖਾਈ ਜਾਂਦੀ ਸੀ ਸੁਬਾਹ ਤੇ ਸ਼ਾਮ। ਇੱਕ ਟੇਬਲ ਸੀ ਇਸ ਤਰ੍ਹਾਂ ਦਾ ਜਿਹਦੇ ਉੱਤੇ ਹਜ਼ੂਰੀ ਦੀ ਰੋਟੀਆਂ ਰੱਖੀਆਂ ਜਾਂਦੀਆਂ ਸਨ, ਸੋਨੇ ਦਾ ਤੇ ਲੱਕੜ ਦਾ ਬਣਿਆ ਸੀ। ਤੇ ਅੱਜ ਪਵਿੱਤਰ ਸਥਾਨ 'ਚ ਪਰਦੇ ਦੇ ਦੂਜੇ ਪਾਸੇ ਇੱਕ ਐਦ ਦਾ ਸੰਦੂਕ ਸੀ, 7 ਫੁੱਟ ਬਾਏ 7 ਫੁੱਟ ਦਾ। ਉਸ ਐਦ ਦੇ ਸੰਦੂਕ ਦੇ ਉੱਤੇ ਸੋਨੇ ਦੇ ਇੱਕੋ ਪੀਸ ਨੂੰ ਪਿਘਲਾ ਕੇ ਕਰੂਬ ਬਣਾਏ ਸਨ।
ਵੱਡੇ ਗਰੂਪ ਉਹਨਾਂ ਦੇ ਖੰਭ ਆਪਸ ਚ ਮਿਲਦੇ ਸਨ ਤੇ ਗਰੂਪ ਇਸ ਤਰ੍ਹਾਂ ਚੁੱਕ ਕੇ ਟੇਬਲ ਦੇ ਆ ਟੇਬਲ ਦਾ ਉਤਲਾ ਹਿੱਸਾ ਇਹਨੂੰ ਕਿਨਾਰੀ ਲੱਗੀ ਸੀ ਇਹ ਉਤਲਾ ਹਿੱਸਾ ਖੁੱਲ ਜਾਂਦਾ ਸੀ ਇਹਦੇ ਉੱਤੇ ਕਿਨਾਰੀ ਲੱਗੀ ਸੀ ਸਾਲ ਦੇ ਵਿੱਚ ਮਹਾਯਾਜਕ ਯੋਮ ਕਿਪੁਰ ਦੇ ਦਿਨ ਪ੍ਰਾਸ਼ਚਿਤ ਦਾ ਦਿਨ ਕਿਹੜਾ ਦਿਨ ਤੁਹਾਨੂੰ ਪਤਾ ਹੈ ਅੱਜ ਜਿਹੜਾ ਦਿਨ ਹੈ ਕਿਹੜਾ ਦਿਨ ਹੈ ਅੱਜ ਤੁਰੀਆਂ ਦੇ ਪਰਬ ਦਾ ਆਖਰੀ ਦਿਨ ਹੈ ਅੱਜ ਤੋਂ ਦੋ ਦਿਨ ਪਹਿਲਾਂ ਤੁਰੀਆਂ ਦਾ ਪਰਬ ਸ਼ੁਰੂ ਹੋਇਆ ਜਦੋਂ ਚੰਨ ਨਵਾਂ ਚੰਨ ਨਿਕਲਿਆ ਅਸਮਾਨ 'ਚ ਛੋਟਾ ਚੰਨ ਹੈ ਨਾ ਇਹ ਜਦੋਂ ਪਹਿਲਾ ਚੰਨ ਨਿਕਲਿਆ ਉਦੋਂ ਤੁਰੀਆਂ ਦਾ ਪਰਬ ਸ਼ੁਰੂ ਹੋਇਆ ਤਿੰਨ ਦਿਨ ਚੱਲਦਾ ਅੱਜ ਆਖਰੀ ਦਿਨ ਹੈ ਇਹਦੇ ਬਾਅਦ ਸੱਤ ਦਿਨ ਦੇ ਬਾਅਦ ਇਹਦੇ ਬਾਅਦ ਪੂਰੀ ਸ਼ਬਦ ਗਿਣਤੀ ਇੱਕ ਅਤੇ ਕਿਹੜਾ ਪਰਬ ਆਉਣਾ ਹੈ ਜਿਹੜੇ ਦਿਨ ਮਹਾਯਾਜਕ ਜਾਨਵਰ ਨੂੰ ਜ਼ਬਾਹ ਕਰਕੇ ਉਹਦਾ ਲਹੂ ਲੈ ਕੇ ਜਾਂਦਾ ਸੀ ਹੱਥ ਪਵਿੱਤਰ ਸਥਾਨ ਅਤੇ ਆਪਣੇ ਲਈ ਇੱਕ ਬੈਲ ਦੀ ਕੁਰਬਾਨੀ ਕਰਦਾ ਸੀ ਅਤੇ ਬੈਲ ਦਾ ਲਹੂ ਲੈ ਕੇ ਜਾਂਦਾ ਸੀ ਅਤੇ ਐਦ ਦਾ ਜਿਹੜਾ ਸੰਦੂਕ ਸੀ ਇਸ ਤਰ੍ਹਾਂ ਹੱਥ ਪਵਿੱਤਰ ਸਥਾਨ 'ਚ ਉਹਦੇ ਉੱਤੇ ਜਾਨਵਰ ਦੇ ਲਹੂ ਨੂੰ ਕੀ ਕਰਦਾ ਸੀ ਉਡੇਲ ਦਿੰਦਾ ਸੀ ਸੱਤ ਵਾਰ ਪਹਿਲਾਂ ਛਿੜਕਦਾ ਸੀ ਫਿਰ ਸਾਰਾ ਖੂਨ ਉਡੇਲ ਦਿੰਦਾ ਸੀ ਉਹਦੀ ਲੈਫਟ ਸਾਈਡ ਦੇ ਉੱਤੇ ਅਤੇ ਪਰਮੇਸ਼ੁਰ ਯਹੋਵਾ ਜਾਨਵਰ ਦੇ ਲਹੂ ਨੂੰ ਦੇਖ ਕੇ ਇਸਰਾਇਲੀ ਕੌਮ ਦੇ ਪਾਪ ਇੱਕ ਸਾਲ ਦੇ ਲਈ ਕੀ ਕਰਦਾ ਸੀ ਢੱਕ ਦਿੰਦਾ ਸੀ ਪੁਰਾਣੇ ਨੇਮ 'ਚ ਪਾਪਾਂ ਦੀ ਮਾਫ਼ੀ ਨਹੀਂ ਸੀ ਸਿਰਫ ਪਾਪ ਕੀ ਕੀਤੇ ਜਾਂਦੇ ਸਨ ਜਿਸ ਤਰ੍ਹਾਂ ਟੇਬਲ ਤੁਸੀਂ ਢੱਕਿਆ ਨਾ ਕੱਪੜੇ ਨਾਲ ਢੱਕ ਦਿੱਤਾ ਕਿ ਨਹੀਂ ਹੁਣ ਮੈਨੂੰ ਨਹੀਂ ਦੇਖ ਰਿਹਾ ਥੱਲੇ ਸਨਮਾਇਕਾ ਟੁੱਟਾ ਹੈ ਜਾਂ ਕੁਛ ਹੋਇਆ ਕਿਸੇ ਨੂੰ ਨਹੀਂ ਪਤਾ ਲੱਗਣਾ ਕਿਉਂਕਿ ਇਹਨੂੰ ਕੀ ਕੀਤਾ ਗਿਆ ਇਸ ਤਰ੍ਹਾਂ ਪ੍ਰਭੂ ਢੱਕਦਾ ਸੀ ਪਾਪ ਬੱਕਰਿਆਂ ਛੱਤਰਿਆਂ ਲੇਲਿਆਂ ਦਾ ਲਹੂ ਇਨਸਾਨ ਦੇ ਪਾਪ ਧੋਂਦਾ ਨਹੀਂ ਹੈ ਕੀ ਕਰਦਾ ਸੀ ਢੱਕਦਾ ਸੀ ਇਸ ਲਈ ਹਰ ਸਾਲ ਵਾਰ ਵਾਰ ਬੱਕਰਿਆਂ ਛੱਤਰਿਆਂ ਲੇਲਿਆਂ ਡੰਗਰਾਂ ਦੇ ਲਹੂ ਦੀ ਕੁਰਬਾਨੀ ਦੀ ਲੋੜ ਕਿਉਂ ਜਾਨਵਰ ਦਾ ਲਹੂ ਇਨਸਾਨ ਦੇ ਪਾਪ ਢੱਕਦਾ ਸੀ ਕਿਉਂਕਿ ਅਦਨ ਦੇ ਬਾਗ ਦੇ ਵਿੱਚ ਡੰਗਰਾਂ ਨੇ ਪਾਪ ਨਹੀਂ ਸੀ ਕੀਤਾ ਕਿਹਨੇ ਪਾਪ ਕੀਤਾ ਸੀ ਮਨੁੱਖ ਨੇ ਅੱਜ ਵੀ ਮਨੁੱਖ ਬਦਕਾਰੀ ਕਰਦਾ ਹੈ ਹਰਾਮਕਾਰੀ ਕਰਦਾ ਹੈ ਲੁੱਚਪੁਣਾ ਕਰਦਾ ਹਰ ਤਰ੍ਹਾਂ ਦੇ ਗੰਦੇ ਕੰਮ ਕਰਦਾ ਹੈ ਕੌਣ ਕਰਦਾ ਹੈ ਮਨੁੱਖ ਕਿਉਂਕਿ ਮਨੁੱਖ ਸ੍ਰਿਸ਼ਟੀ ਦੇ ਸਵਾਮੀ ਯਹੋਵਾ ਨੂੰ ਲਲਕਾਰਦਾ ਹੈ ਪੂਰੀ ਦੁਨੀਆਂ ਦੇ ਅੰਦਰ ਬਦਕਾਰੀ ਹਰਾਮਕਾਰੀ ਲੁੱਚਪੁਣਾ ਗੰਦੇ ਕੰਮ ਕੀ ਹੋ ਰਹੇ ਨੇ ਇਸ ਤਰ੍ਹਾਂ ਵੱਧ ਰਹੇ ਨੇ ਇਸ ਤਰ੍ਹਾਂ ਮਨੁੱਖ ਆਪਣੀ ਮੁੱਠ ਠਾ ਕੇ ਉੱਪਰ ਨੂੰ ਯਹੋਵਾ ਨੂੰ ਲਲਕਾਰਦਾ ਡੰਗਰ ਅੱਜ ਵੀ ਬਦਕਾਰੀ ਦੇਖਿਆ ਕਿਸੇ ਇੱਕ ਗਧੇ ਨੂੰ ਦੂਸਰੇ ਗਧੇ ਦੇ ਨਾਲ ਸੰਬੰਧ ਬਣਾਉਂਦੇ ਦੇਖਿਆ ਜਾਂ ਇੱਕ ਮੱਝ ਨੂੰ ਦੂਸਰੀ ਮੱਝ ਦੇ ਨਾਲ ਬੰਦੇ ਇਹ ਲੁੱਚਪੁਣੇ ਦੇ ਗੰਦੇ ਕੰਮ ਕਰ ਰਹੇ ਆ ਡੰਗਰ ਉਹ ਅੱਜ ਵੀ ਯਹੋਵਾ ਦੀ ਵਿਵਸਥਾ ਦੇ ਵਿੱਚ ਚੱਲਦੇ ਨੇ ਸੋ ਡੰਗਰਾਂ ਦਾ ਲਹੂ ਸਿਰਫ ਵਿਆਜ ਅਦਾ ਕਰਦਾ ਹੈ ਬਾਕੀ ਮੂਲ ਧਨ ਉੱਥੇ ਦਾ ਉੱਥੇ ਹੀ ਖੜਾ ਸੀ ਹਾਲੇਲੂਇਆ ਹਾਲੇਲੂਇਆ ਪਰਮੇਸ਼ੁਰ ਨੇ ਮੂਸਾ ਨੂੰ ਖੈਮਾ ਦੱਸਿਆ ਔਰ ਪਰਮੇਸ਼ੁਰ ਆਪੇ ਆ ਕੇ ਵਾਸ ਕਰਦਾ ਸੀ ਇਹ ਸੰਦੂਕ ਦੇ ਉੱਤੇ ਕਿਹਦੇ ਉੱਤੇ ਇਹ ਤੇ ਸੰਦੂਕ ਦੇ ਉੱਤੇ ਜਿਹੜਾ ਲਹੂ ਹੁੰਦਾ ਸੀ ਉਸ ਲਹੂ ਦੇ ਉੱਤੇ ਯਹੋਵਾ ਦੀ ਹਜ਼ੂਰੀ ਇਸ ਤਰ੍ਹਾਂ ਜੁੰਬਸ਼ ਕਰਦੀ ਸੀ ਹਾਲੇਲੂਇਆ ਹਾਲੇਲੂਇਆ ਪੰਜ ਵਾਰ ਪਰਮੇਸ਼ੁਰ ਦੇ ਕਲਾਮ 'ਚ ਲਿਖਿਆ ਹੈ ਪਰਮੇਸ਼ੁਰ ਮੂਸਾ ਨੂੰ ਕਹਿੰਦਾ ਹੈ ਮੈਂ ਤੇਰੇ ਨਾਲ ਮੁਲਾਕਾਤ ਉੱਥੇ ਕਰਾਂਗਾ ਜਿੱਥੇ ਕਰੂਬਾਂ ਦੇ ਖੰਭ ਆਪਸ 'ਚ ਮਿਲਦੇ ਹੈ ਜਿੱਥੇ ਲਹੂ ਹੈ ਬਗੈਰ ਲਹੂ ਲਹੂ ਬਹਾਏ ਪਾਪਾਂ ਦੀ ਮਾਫ਼ੀ ਨਹੀਂ ਹੈ ਹਾਲੇਲੂਇਆ ਪਰਮੇਸ਼ੁਰ ਦਾ ਰਾਹ ਲਹੂ ਦੇ ਨਾਲ ਲਿਬੜਿਆ ਰਾਹ ਹੈ ਪਰਮੇਸ਼ੁਰ ਦਾ ਵਿਧਾਨ ਲਹੂ ਦੇ ਨਾਲ ਸਿੰਜਿਆ ਗਿਆ ਵਿਧਾਨ ਹੈ ਹਾਲੇਲੂਇਆ ਫਿਰ ਪਰਮੇਸ਼ੁਰ ਨੇ ਇਸਰਾਇਲੀ ਲੋਕ ਜਦੋਂ ਕਨਾਨ ਦੀ ਧਰਤੀ ਦੇ ਵਿੱਚ ਪਹੁੰਚ ਗਏ ਉਹਦੇ ਬਾਅਦ ਉਹਨਾਂ ਨੇ ਸ਼ਿਲੋਹ ਦੇ ਵਿੱਚ ਇੱਕ ਹੈਕਲ ਬਣਾਈ ਉਸ ਹੈਕਲ ਦੇ ਵਿੱਚ ਯਾਜਕ ਕੌਣ ਸੀ ਏਲੀ ਸੀ ਯਾਜਕ ਔਰ ਏਲੀ ਦੇ ਮੁੰਡਿਆਂ ਦੇ ਬਾਰੇ ਕੀ ਲਿਖਿਆ ਹੈ ਲਿਖਿਆ ਏਲੀ ਦੇ ਮੁੰਡੇ ਹੋਫਨੀ ਤੇ ਫੀਨਹਾਸ ਪੰਜਾਬੀ 'ਚ ਲਿਖਿਆ ਲੁੱਚੇ ਸਨ ਏਲੀ ਬਹੁਤ ਮੋਟਾ ਸੀ ਦੀ ਧੌਣ ਬਹੁਤ ਮੋਟੀ ਸੀ ਔਰ ਏਲੀ ਦੇ ਬਾਰੇ ਕੀ ਲਿਖਿਆ ਹੈ ਏਲੀ ਦੇ ਬਾਰੇ ਲਿਖਿਆ ਫਾਟਕ ਦੇ ਵਿੱਚ ਬਹਿੰਦਾ ਸੀ ਉਹ ਯਹੋਵਾ ਦੀ ਹੈਕਲ ਵਿੱਚ ਬਹਿੰਦਾ ਨਹੀਂ ਸੀ ਉਹਨੇ ਆਪਣੇ ਮੁੰਡਿਆਂ ਨੂੰ ਯਹੋਵਾ ਦੇ ਮਾਰਗਾਂ ਦੀ ਤਲੀਮ ਨਹੀਂ ਦਿੱਤੀ ਜਿਹੜਾ ਹਾਲ ਕਈ ਪਾਸਟਰਾਂ ਦੇ ਮੁੰਡਿਆਂ ਦਾ ਹੁੰਦਾ ਹੈ ਲਿਖਿਆ ਏਲੀ ਦੇ ਜਿਹੜੇ ਬੇਟੇ ਸਨ ਅਸਲੀ ਇਬਰਾਨੀ ਭਾਸ਼ਾ 'ਚ ਲਿਖਿਆ ਹੈ ਕਿ ਉਹ ਬਿਲਾਲ ਦੀ ਔਲਾਦ ਸਨ ਸ਼ੈਤਾਨ ਦੇ ਪੁੱਤ ਸਨ ਸੰਸ ਆਫ ਬੀਲੀਅਲ ਲਿਖਿਆ ਅਸਲੀ ਭਾਸ਼ਾ 'ਚ ਕਿਹਦੀ ਔਲਾਦ ਸਨ ਸ਼ੈਤਾਨ ਉਹ ਕੀ ਕਰਦੇ ਸਨ ਪਰਮੇਸ਼ੁਰ ਨੂੰ ਲੋਕ ਕੁਰਬਾਨੀਆਂ ਚੜ੍ਹਾਉਂਦੇ ਸਨ ਡੰਗਰਾਂ ਦੀਆਂ ਅਤੇ ਉਹ ਕੁਰਬਾਨੀਆਂ ਜਿਹੜੀਆਂ ਹੋਮ ਬਲੀ ਕੀਤੀਆਂ ਜਾਂਦੀਆਂ ਸਨ ਯਹੋਵਾ ਦੇ ਲਈ ਲੇਕਿਨ ਯਹੋਵਾ ਆਪਣੇ ਲੇਵੀਆਂ ਨੂੰ ਅਤੇ ਯਾਜਕਾਂ ਨੂੰ ਯਹੋਵਾ ਨੇ ਹੁਕਮ ਦਿੱਤਾ ਸੀ ਕਿ ਉਹਨਾਂ ਕੁਰਬਾਨੀਆਂ ਦਾ ਕੁਛ ਹਿੱਸਾ ਯਾਜਕਾਂ ਦੇ ਖਾਣ ਲਈ ਅਲੱਗ ਕਰ ਦਿੱਤਾ
लेकिन पहला यहोवा नूं अर्पण किया जाता सी, फिर उहदे विचों गोश्त मांस याजकां नूं मिलदा सी। लेकिन एली दे बेटे की करदे सन, उह लोकां नूं जिहड़े कुरबानी चढ़ाउण आंदे सन उहनां नूं इह कहिंदे सन अपने नौकर घल के कि उत्तम हिस्सा सानूं विचों कढ के खास खास डंगर दा जिहड़ा मांस सानूं पहलां दे दिओ। ते फिर की करदे सन, कलाम च लिखिआ उत्थे जिहड़ी तीवियां बाहर तंबूआं दे अंदर कम करदियां सन उहनां दे नाल जनाहकारी करदे सन। की करदे सन? जनाकारी। ते यहोवा दी पवित्र चीजां नूं अपवित्र जानदे सन। ते यहोवा ने की कीता? यहोवा ने उहनां नूं त्याग दिता। जे पाप दे विच जिंदगी गुजारोगे, हरामकारी लुचपुणे च जिंदगी गुजारोगे, यहोवा तुहानूं छड्ड देगा। ते लोकां दा मैं हाल देखिआ, मर जांदे ने लोक रूहानी तौर ते, कई मर जांदे ने, जिस्मानी ते नहीं मरदे, रूहानी तौर ते मर जांदे ने, क्योंकि उह यहोवा दी पवित्र हजूरी नूं, ते यीशु मसीह दे अत पवित्र खून नूं अपने पैरां दे हेठ मिलदे ने। इब्रानियां दी पत्री दे विच लिखिआ है, जिन्हां ने मुक्ति दा स्वाद चखिआ, जिन्हां ने आउण वाली दुनिया दा दर्शन कीता, जिन्हां ने यीशु मसीह दे रूह दे विचों पीता, जिन्हां दे पाप धुले, जिन्हां दा विवेक शुद्ध कीता गया लेले दे लहू दे नाल, जे उह लोग मुड़ के पाप दे विच जांदे ने ते उह लेले दे लहू नूं पैरां दे हेठ मिद दिंदे ने, ते इहो जिहां दे लई कोई मुक्ति बाकी नहीं है। सगो एक खौफनाक दिन है जिदे विच अत महान परमेश्वर उन्हां दा न्याय करेगा। हाले विच की कीता परमेश्वर ने? परमेश्वर ने अपने ऐद दे संदूक नूं, इह जिहड़ा ऐद दा संदूक सी, इसराइली की करदे सन, ऐद दे संदूक नूं जाजक मोढे ते लै के अगे निकलदे सन, तुरियां बजांदे सन, पिछे फौज आंदी सी। जदों ऐद दे संदूक दे मूहरे याजक शोफार बलंद बजांदे सन, तुरियां बजांदे सन, ऐद दे संदूक दे उत्ते सेनावां दा यहोवा जिहड़ा विराजमान है, उह आपे आ के इजरायलियां दे वैरियां दे नाल लड़ाई लड़दा सी। पर यहोवा कदों लड़ाई लड़दा सी? जदों इजरायलियां दा जीवन सही हुंदा सी। जे उहनां दा जीवन पाप दे विच डुब्बिया हुंदा सी, यहोवा उहनां दी लड़ाई। हुण इजरायलियां दा जीवन बहुत माड़ा है, पढ़िए, अगर तुसीं पढ़ोगे पहला सैमुएल 3 अध्याय, उत्थे लिखिआ है कि परमेश्वर का चिराग बुझण वाला सी, कोई दर्शन नहीं सी यहोवा दा, कोई पवित्र आत्मा की गलबात नहीं सी, कोई रब दे वल्लों नबी नहीं सी बोलदा, लेकिन यहूदी अपना धर्म चलाई जा रहे सी। कई बार चर्च के अंदर धर्म चलता रहिंदा, जे ईसाइयां दा प्रभु नहीं हुंदा उत्थे, यहोवा दी हजूरी नहीं हुंदी, लोकी अपने प्रोग्राम अपने कार्यक्रम करी जांदे आ, प्रभु कहिंदा करी जाओ, मैं तुहाडे दरमियान नहीं आ। वह ऐद दा संदूक लैके गए ते ललकारे मारदे सी, जिदा कि गीत गाते ना, चुप चाप खड़े रहो, है जीवन अंदरों पाप च डुबिया हुंदा है, ते गीत कहड़ा गाते ने, कि जे चुप चाप खड़े रहोगे शैतान बुलडोजर की तरह आएगा, पापड़ बना के चल जाएगा तुहाडा। जे जीवन पाप च डुबिया है ते हाड़े पाओ परमेश्वर दे मूहरे, तौबा करो, पश्चाताप करो, नहीं तो यहोवा तुहाडी लड़ाई ते छड्डो, वह माड़ा जिहा मसला नहीं तुहाडा, उहने अपने हाथ च लैणा। सुन रहे जी मेरी गल? हालेलुया, हालेलुया। ते की होया? इन्हां ने जय जयकार कीती, नारे मारे जोर जोर दी, हालेलुया बहुत कीता। दुश्मन आया ते दुश्मन हजारां बंदे यहूदियां दे मार के चला गया। हालेलुया। फिलिश्तियां ने इसराइली वड सिट्टे, ते फिलिश्ती परमेश्वर यहोवा दी हजूरी दे ऐद दे संदूक नूं भी चुक के लै गए। पहला सैमुएल 6 दे आए च पढ़ सकते तुसीं, पूरा वृतांत पढ़ियो, पहला सैमुएल 6 दे आए, पहला सैमुएल 7 दे आए। ते ओह फिलिश्ती यहोवा दे ऐद दे संदूक नूं चुक के लै गए, ते उहनां ने उहनां दे द्योते दा बहुत उच्चा मंदर सी, इक दगौन द्योता दा, ओह द्योता दे मंदर विच द्योता दी बहुत वड्डी मूर्ति सी, ओह मूर्ति दे अगे यहोवा दे ऐद दे संदूक नूं उहनां ने टिका दिता, ते रात नूं अपने देवते दी हैकल बंद कर दित्ती, ते जदों सुबह उहनां ने हैकल खोली, अपने देवते दा मंदर खोलिया, ते उहनां ने की देखिया कि उहनां दा वड्डा देवता सफेदे जिहड़ी उच्ची मूर्ति सी, उहदे नाल वी उच्ची छत सी उस मंदर दी, उह देवता थले डिग्गिया पिया, उहदियां बाहवां वक्ख है ते लत्तां ते धाड़ उहदा वक्ख है, ते फिलिश्ती डाढा डर गए। ते यहोवा ने की कीता? क्योंकि उहनां ने यहोवा दी हजूरी दे ऐद दे संदूक नूं छूया, ते यहोवा ने उन्होंने की कट दिते? फोड़े जे कट दिते, ट्यूमर लिखिया अंग्रेजी, ट्यूमर गिल्टियां कटिया, पंजाबी से गिल्टियां लिखिया, की कट दिती? गिल्टियां। ते उन्होंने पूरे देश में चूहे आ गए,
ਉਹਨਾਂ ਦੀ ਫਸਲ ਨਾਸ਼ ਕਰ ਗਏ, ਘਰ ਦੇ ਵਿੱਚ ਸਭ ਕੁਝ ਕੀ ਨਾਸ਼ ਕਰ ਗਏ, ਚੂਹੇ ਤੇ ਫਲਿਸ਼ਤੀ ਡਰ ਗਏ। ਤੇ ਉਹਨਾਂ ਨੇ ਕਿਹਾ ਆਓ ਇਹ ਜਿਹੜਾ ਪਰਮੇਸ਼ਰ ਏ ਯਹੂਦੀਆਂ ਦਾ ਇਸਰਾਇਲੀਆਂ ਦਾ ਇਹ ਬਹੁਤ ਖਤਰਨਾਕ ਏ, ਇਹ ਬੜਾ ਭਿਆਨਕ ਪਰਮੇਸ਼ੁਰ ਏ, ਅਸੀਂ ਇਹਨਾਂ ਦੇ ਪਰਮੇਸ਼ੁਰ ਦੇ ਐਦ ਦੇ ਸੰਦੂਕ ਨੂੰ ਵਾਪਸ ਕਰ। ਉਹਨਾਂ ਨੇ ਕੀ ਕੀਤਾ, ਉਹਨਾਂ ਨੇ 5 ਸੋਨੇ ਦੇ ਚੂਹੇ ਬਣਾਏ, ਕੀ ਕੀਤਾ ਅਤੇ 5 ਸੋਨੇ ਦੀ ਗਿਲਟੀਆਂ ਬਣਾਈਆਂ ਅਤੇ ਯਹੋਵਾ ਦੇ ਐਦ ਦੇ ਸੰਦੂਕ ਦੇ ਨਾਲ ਰੱਖ ਦਿੱਤੀਆਂ ਤਾਂ ਕਿ ਯਹੋਵਾ ਦਾ ਕ੍ਰੋਧ ਉਹਨਾਂ ਤੋਂ ਟਲ ਜਾਏ ਅਤੇ ਉਹ ਛੱਡ ਗਏ। ਅਤੇ ਫਿਰ ਮੈਂ ਸ਼ੋਰਟ ਕਰਕੇ ਤੁਹਾਨੂੰ ਸੁਣਾਉਂਦਾ ਹੈ ਕਿ ਫਿਰ ਲਿਖਿਆ ਹੈ ਅਮੀਨਾ ਦਾਬ ਨਾਂ ਦੇ ਇੱਕ ਯਾਜਕ ਦੇ ਘਰ ਉਹ ਸੰਦੂਕ ਪਿਆ ਰਿਹਾ। ਕਿਹਦੇ ਘਰ ਪਿਆ ਰਿਹਾ? ਅਮੀਨਾ ਦਾਬ ਨਾਂ ਦੇ ਇੱਕ ਯਾਜਕ ਦੇ ਕੋਲ। ਉਹਦੇ ਘਰ ਕਿੰਨੇ ਵਰੇ ਪਿਆ ਰਿਹਾ? 20 ਸਾਲ ਯਹੋਵਾ ਦੇ ਐਦ ਦਾ ਸੰਦੂਕ ਉੱਥੇ ਪਿਆ ਰਿਹਾ। ਅਤੇ ਇਜ਼ਰਾਇਲ ਦੇ ਵਿੱਚ ਉਸ ਵੇਲੇ ਕੌਣ ਰਾਜ ਕਰ ਰਿਹਾ ਸੀ? ਹਾਂਜੀ, ਇਜ਼ਰਾਇਲ ਵਿੱਚ ਉਸ ਵੇਲੇ ਰਾਜ ਕਰ ਰਿਹਾ ਸੀ ਸ਼ਾਊਲ। ਕਿਹੜਾ ਰਾਜਾ? ਕੌਣ ਪਹਿਲਾ ਇਜ਼ਰਾਇਲ ਦਾ ਰਾਜਾ ਹੈ? ਸ਼ਾਊਲ। ਅਸਲ 'ਚ ਇਜ਼ਰਾਇਲ ਦਾ ਪਹਿਲਾ ਰਾਜਾ ਯਹੋਵਾ। ਤੁਹਾਨੂੰ ਪਤਾ ਹੈ ਯਹੋਵਾ ਪਰਮੇਸ਼ੁਰ ਦੀ ਕੀ ਇੱਛਾ ਸੀ? ਯਹੋਵਾ ਪਰਮੇਸ਼ੁਰ ਚਾਹੁੰਦਾ ਸੀ ਕਿ ਇਜ਼ਰਾਇਲ ਦਾ ਕੋਈ ਰਾਜਾ ਨਾ ਹੋਵੇ, ਕਿਉਂਕਿ ਇਜ਼ਰਾਇਲ ਦਾ ਰਾਜਾ ਕੌਣ ਹੈ? ਉਹ ਖੁਦ ਰਾਜ ਕਰਨਾ ਚਾਹੁੰਦਾ ਸੀ। ਪਰ ਇਜ਼ਰਾਇਲੀਆਂ ਨੇ ਸੈਮੂਅਲ ਨੂੰ ਕਿਹਾ, ਜਿਸ ਤਰ੍ਹਾਂ ਦੂਜੀਆਂ ਕੌਮਾਂ ਦੇ ਰਾਜੇ ਨੇ, ਸਾਨੂੰ ਵੀ ਇੱਕ ਰਾਜਾ ਦੇ। ਪਰ ਪ੍ਰਭੂ ਖੁਦ ਉਹਨਾਂ ਦਾ ਰਾਜਾ ਬਣ ਕੇ ਰਾਜ ਕਰਨਾ। ਹਾਲੇਲੂਇਆ, ਹਾਲੇਲੂਇਆ। ਪਰ ਇਜ਼ਰਾਇਲੀਆਂ ਨੇ ਇਹੋ ਜਿਹਾ ਚਾਹਿਆ ਅਤੇ ਫਿਰ ਸ਼ਾਊਲ ਰਾਜਾ ਬਣਿਆ। ਸ਼ਾਊਲ ਜਿਹੜਾ ਸੀ ਉਹ ਸਭ ਨੂੰ ਉੱਚਾ ਲੰਬਾ ਬੰਦਾ ਸੀ, ਲੇਕਿਨ ਸ਼ਾਊਲ ਕਲਾਮ 'ਚ ਲਿਖਿਆ ਹੈ ਆਪਣੇ ਪਿਤਾ ਦੀ ਗੁਆਚੀ ਗਦੀਆਂ ਖੋਜਣ ਦੇ ਲਈ ਗਿਆ ਸੀ। ਉਹਦੇ ਪਿਤਾ ਦੀ ਗਦੀਆਂ ਗੁਆਚ ਗਈਆਂ ਸਨ ਅਤੇ ਗਦੀਆਂ ਦੀ ਭਾਲ ਕਰਨ ਗਿਆ ਅਤੇ ਰਾਹ ਦੇ ਵਿੱਚ ਉਹਨੂੰ ਪਵਿੱਤਰ ਆਤਮਾ ਮਿਲ ਗਿਆ। ਉਹ ਜਾ ਰਿਹਾ ਸੀ ਅਤੇ ਰਾਹ ਦੇ ਵਿੱਚ ਉਹਦੇ ਉੱਤੇ ਪਵਿੱਤਰ ਆਤਮਾ ਉੱਤਰ ਆਇਆ ਅਤੇ ਉਹ ਨਵੀਆਂ ਦੀ ਟੋਲੀ ਵਿੱਚ ਖੜ੍ਹੇ ਦੇ ਉੱਤੇ ਬਹਿ ਕੇ ਨਬੂਵਤ ਕਰਨ ਲੱਗਾ। ਉਹ ਖੋਜ ਨਹੀਂ ਕਰ ਰਿਹਾ ਸੀ ਪਵਿੱਤਰ ਆਤਮਾ ਦੀ, ਉਹ ਖੋਜ ਨਹੀਂ ਸੀ ਕਰ ਰਿਹਾ ਯਹੋਵਾ ਦੀ, ਪਰ ਉਹਨੂੰ ਆਸ਼ੀਸ਼ ਮਿਲ ਗਈ। ਕਈ ਵਾਰ ਲੋਕਾਂ ਨੂੰ ਅਗਰ ਬਰਕਤ ਮਿਲ ਜਾਏ ਨਾ ਬਗੈਰ ਖੋਜੇ, ਬਗੈਰ ਪਰਿਸ਼ਰਮ ਕੀਤੇ, ਬਗੈਰ ਪਰਮੇਸ਼ੁਰ ਦੀ ਤਲਾਸ਼ ਕੀਤੇ, ਅਤੇ ਉਹ ਆਸ਼ੀਸ਼ ਕਦੇ ਉਹਨਾਂ ਦੇ ਉੱਤੇ ਠਹਿਰਦੀ ਨਹੀਂ ਹੈ। ਅਗਰ ਪਰਮੇਸ਼ੁਰ ਤੁਹਾਨੂੰ ਰਗੜਾ ਲਗਾਏ ਨਾ ਚੰਗੀ ਤਰ੍ਹਾਂ, ਪੂਰੀ ਤਰ੍ਹਾਂ ਰਗੜ ਕੇ ਤੁਹਾਨੂੰ ਬਰਕਤ ਦੇਵੇ, ਅਤੇ ਉਹ ਵਧੀਆ ਤੁਹਾਡੇ ਲਈ, ਕਿਉਂਕਿ ਉਹ ਬਰਕਤ ਤੁਹਾਡੇ ਉੱਤੇ ਠਹਿਰੀ ਰਹੇਗੀ, ਤੁਸੀਂ ਉਹਦਾ ਮੁੱਲ ਜਾਣੋਗੇ। ਸਮਝ ਰਹੇ ਜੇ? ਸ਼ਾਊਲ ਜਿਹੜਾ ਰਾਜਾ ਏ, ਸ਼ਾਊਲ ਰਾਜਾ 40 ਵਰੇ ਤੱਕ ਰਾਜ ਕਰਦਾ ਰਿਹਾ, ਲੇਕਿਨ ਉਹਨੇ ਕਦੇ ਵੀ ਪਰਮੇਸ਼ੁਰ ਨੂੰ ਖੋਜਿਆ ਨਹੀਂ, ਪਰਮੇਸ਼ੁਰ ਨੂੰ ਨਹੀਂ ਖੋਜਿਆ। ਹਾਲੇਲੂਇਆ, ਪਰਮੇਸ਼ੁਰ ਦੇ ਚਿਹਰੇ ਦੀ ਖੋਜ ਨਹੀਂ ਕੀਤੀ। ਅੱਜ ਲੋਕ ਪਤਾ ਕੀ ਕਰਨਾ ਚਾਹੁੰਦੇ ਨੇ? ਪਰਮੇਸ਼ੁਰ ਦੇ ਹੱਥ ਦੀ ਖੋਜ ਕਰਦੇ ਨੇ ਕਿ ਪਰਮੇਸ਼ੁਰ ਆਪਣੇ ਹੱਥਾਂ ਤੋਂ ਸਾਨੂੰ ਪੈਸਾ ਦੇ ਦੇ, ਸਾਨੂੰ ਵਧੀਆ ਘਰ ਦੇ ਦੇ, ਬੰਗਲਾ ਦੇ ਦੇ, ਜ਼ਮੀਨ ਦੇ ਦੇ, ਗੱਡੀਆਂ ਦੇ ਦੇ, ਇੱਦਾਂ ਚੱਕ ਦੇ ਪਾਸਪੋਰਟ, ਪਾਪਾ ਜੀ ਦੁਆ ਕਰਨਗੇ, ਫਿਰ ਵੀਜ਼ੇ ਲੱਗ ਜਾਣ, ਵੱਡਾ ਅਮੀਨ ਬੋਲੋ, ਵੱਡੀ ਬਰਕਤ। ਕਾਹਦੇ ਲਈ ਜਾਂਦੇ ਨੇ ਪਰਮੇਸ਼ੁਰ ਦੇ ਕੋਲ? ਕਿ ਸੰਸਾਰੀ ਚੀਜ਼ਾਂ ਚਾਹੀਦੀਆਂ, ਲੋਹਾ ਲੰਗੜ ਚਾਹੀਦਾ, ਇਹਦੇ ਲਈ ਭੱਜਦੇ ਨੇ। ਪਰਮੇਸ਼ੁਰ ਤੂੰ ਮੈਨੂੰ ਚਾਹੀਦਾ, ਤੇਰੀ ਹਜ਼ੂਰੀ ਮੈਨੂੰ ਚਾਹੀਦੀ ਹੈ, ਤੂੰ ਮੇਰੇ ਜੀਵਨ ਦੇ ਉੱਤੇ ਰਾਜ ਕਰੇ, ਮੈਂ ਆਪਣਾ ਜੀਵਨ ਤੈਨੂੰ ਅਰਪਣ ਕਰਦਾ। ਹੇ ਪਰਮੇਸ਼ੁਰ ਤੂੰ ਮੇਰੀ ਖੁਸ਼ੀ ਹੈ, ਤੂੰ ਮੇਰਾ ਸਨਾਤਨ ਆਨੰਦ ਹੈ, ਤੇਰੇ ਬਗੈਰ ਮੇਰੀ ਜਾਨ ਕਿਤੇ ਤਸੱਲੀ ਨਹੀਂ ਪਾਉਂਦੀ, ਇਹ ਨਹੀਂ ਚਾਹੁੰਦੇ। ਬਾਈਬਲ 'ਚ ਲਿਖਿਆ ਹੈ, ਉਹ ਬਾਈਬਲ 'ਚ ਲਿਖਿਆ 2 ਇਤਿਹਾਸ 7:14 'ਚ, ਅਗਰ ਮੇਰੇ ਲੋਕ, ਮੇਰੀ ਪ੍ਰਜਾ ਜਿਹੜੀ ਮੇਰੇ ਨਾਂ ਦੀ ਕਹਾਉਂਦੀ ਹੈ, ਜੇ ਉਹ ਆਪਣੇ ਆਪ ਨੂੰ ਕੀ ਕਰਨ, ਅਧੀਨ ਹਲੀਮ ਕਰਨ ਅਤੇ ਆਪਣੇ ਗੰਦੇ ਕੰਮ ਛੱਡ ਦੇਣ ਅਤੇ ਫਿਰ ਮੇਰੇ ਚਿਹਰੇ ਦੀ ਤਲਾਸ਼ ਕਰਨ। ਹਾਲੇਲੂਇਆ। ਕਾਹਦੀ ਤਲਾਸ਼ ਕਰਨੀ ਹੈ? ਚਿਹਰੇ ਦੀ, ਹੱਥਾਂ ਦੀ ਨਹੀਂ ਕਰਨੀ। ਸਮਝ ਰਹੇ ਜੀ? ਅੱਜ ਉਸ ਯਿਸੂ ਮਸੀਹ ਨੂੰ ਪੇਸ਼ ਕਰਦੇ ਪ੍ਰਚਾਰੀ ਪਾਦਰੀ, ਵੀ ਉਹ ਇੱਕ ਚਿਰਾਗ ਹੁੰਦਾ ਨਾ, ਸੋਨੇ ਦਾ ਚਿਰਾਗ, ਉਹਨੂੰ ਰਗੜੋ ਅਤੇ ਉਹਦੇ 'ਚੋਂ ਜਿੰਨ ਨਿਕਲਦਾ ਬਾਹਰ, ਅਤੇ ਜਿੰਨ ਨੂੰ ਕਹਿੰਦੇ ਬੋਲੋ ਮੇਰੇ ਆਕਾ ਮੈਂ ਕਿਆ ਕਰੂੰ। ਯਿਸੂ ਮਸੀਹ ਨੂੰ ਲੋਕਾਂ ਨੇ ਸਮਝਿਆ ਕੰਮ ਕਰਾਉਣ ਵਾਲਾ। ਕਿਹੜਾ? ਜਿੱਦਾਂ ਲੋਕ MLA ਚੁਣਦੇ ਆ ਨਾ, ਕਹਿੰਦੇ ਸਾਡੇ ਕੰਮ ਕਰਾਉਣ ਵਾਲਾ MLA ਆਏ। ਯਿਸੂ ਮਸੀਹ ਨੂੰ ਚਿਰਾਗ 'ਚੋਂ ਨਿਕਲਿਆ ਜਿੰਨ ਸਮਝਦੇ ਜੇ। ਯਿਸੂ ਮਸੀਹ ਤੁਹਾਡਾ ਅਤੇ ਮੇਰਾ ਸਿਰਜਣਹਾਰ ਹੈ, ਯਿਸੂ ਮਸੀਹ ਤੁਹਾਡਾ ਅਤੇ ਮੇਰਾ ਮੁਕਤੀਦਾਤਾ ਹੈ। ਉਹਨੇ ਤੁਹਾਡੇ ਲਈ ਅਤੇ ਮੇਰੇ ਲਈ, ਉਹ ਕਰੂਸ ਦੇ ਉੱਤੇ ਅਲਫ ਨੰਗਾ ਲਟਕਿਆ ਸੀ, ਉਹਨੂੰ ਛੱਲੀ ਛੱਲੀ ਕਰ ਦਿੱਤਾ ਗਿਆ ਤੁਹਾਡੇ ਲਈ ਅਤੇ ਮੇਰੇ ਲਈ।
ਉਹ ਤੁਹਾਡੇ ਮੇਰੇ ਗੁਨਾਹ ਤੁਹਾਡੀ ਮੇਰੀ ਬਦਕਾਰੀਆਂ ਤੁਹਾਡੀ ਮੇਰੀ ਲਾਹਨਤਾਂ ਦੇ ਲਈ ਸਲੀਬ ਦੇ ਉੱਤੇ ਕੋਇਆ ਗਿਆ। ਉਹਨੇ ਤੁਹਾਡਾ ਨਿਆਂ ਅਤੇ ਮੇਰਾ ਨਿਆਂ ਆਪਣੇ ਉੱਤੇ ਲਿਆ ਹੈ, ਤੁਹਾਡੇ ਸ਼ਰਾਪ ਅਤੇ ਮੇਰੇ ਸ਼ਰਾਪ ਆਪਣੇ ਉੱਤੇ ਲਏ ਨੇ। ਉਹ ਤੁਹਾਡੇ ਲਈ ਮਰਿਆ ਹੈ ਇਸ ਲਈ ਕਿ ਤੁਸੀਂ ਉਹਦੇ ਲਈ ਜੀਓ। ਹੁਣ ਕੇਵਲ ਉਹਦੇ ਕੋਲ ਮੰਗ ਪੱਤਰ ਨਾ ਲੈ ਕੇ ਜਾਓ, ਜਦੋਂ ਵੀ ਪ੍ਰਾਰਥਨਾ ਕਰੋ ਏਡਾ ਲੰਬਾ ਮੰਗ ਪੱਤਰ ਰੱਖੋ ਉਹਦੇ ਕੋਲ, ਕਦੇ ਉਹਦੇ ਚਰਨਾਂ 'ਚ ਜਾਓ, ਉਹਨੂੰ ਕਹੋ ਪ੍ਰਭੂ ਮੈਂ ਤੇਰਾ ਧੰਨਵਾਦ ਕਰਨ ਦੇ ਲਈ ਆਇਆ। ਮੈਂ ਆਪਣੇ ਜੀਵਨ 'ਚ ਕਈ ਕਈ ਮਹੀਨੇ ਸਿਰਫ ਧੰਨਵਾਦ ਦੇ ਲਈ ਗੁਜ਼ਾਰਦਾ ਹੈ ਕਿ ਮੈਂ 2 ਘੰਟੇ 3 ਘੰਟੇ ਸਿਰਫ ਸ਼ੁਕਰਗੁਜ਼ਾਰੀ ਕਰਨੀ ਹੈ, ਮੈਂ 2 ਘੰਟੇ 3 ਘੰਟੇ ਸਿਰਫ ਜ਼ਬੂਰ ਗਾ ਕੇ ਆਰਾਧਨਾ ਕਰਨੀ ਹੈ, ਮੈਂ 2 ਘੰਟੇ 3 ਘੰਟੇ ਸਿਰਫ ਪ੍ਰਸਤਿਸ਼ ਕਰਨੀ ਹੈ। ਕੋਈ ਮੰਗ ਪੱਤਰ ਨਹੀਂ ਰੱਖਣਾ ਉਹਦੇ ਅੱਗੇ। ਪ੍ਰਭੂ ਕਹਿੰਦਾ ਹੈ ਗੈਰ ਕੌਮਾਂ ਵਰਗੇ ਨਾ ਬਣੋ ਜਿਹੜੇ ਬਕ ਬਕ ਕਰਦੇ ਆ। ਤੁਹਾਡਾ ਸਵਰਗੀ ਪਿਤਾ ਤੁਹਾਡੇ ਮੰਗਣ ਤੋਂ ਪਹਿਲਾਂ ਜਾਣਦਾ ਹੈ ਕਿ ਤੁਹਾਨੂੰ ਕਿਹਨਾਂ ਚੀਜ਼ਾਂ ਦੀ। ਹਾਲੇਲੂਇਆ। ਯਿਸੂ ਮਸੀਹ ਦੇ ਵਿੱਚ ਕਾਇਮ ਕਰ ਲਓ ਆਪਣਾ ਜੀਵਨ। ਹਾਲੇਲੂਇਆ ਹਾਲੇਲੂਇਆ। ਉਹ ਤੁਹਾਡੇ ਮੰਗਣ ਤੋਂ ਪਹਿਲਾਂ ਜਾਣਦਾ ਤੁਹਾਨੂੰ ਕਿਹੜੀਆਂ ਚੀਜ਼ਾਂ ਦੀ ਲੋੜ ਹੈ। ਤੁਹਾਨੂੰ ਪਤਾ ਹੈ ਪਰਮੇਸ਼ੁਰ ਨੇ ਕੀ ਕੀਤਾ? ਜਿਸ ਵੇਲੇ ਇਹ ਐਦ ਦੇ ਸੰਦੂਕ ਜਿਹੜਾ ਸੀ, ਐਦ ਦੇ ਸੰਦੂਕ ਨੂੰ ਰਾਜਾ ਦਾਊਦ ਲੈ ਕੇ ਜਾਣਾ ਚਾਹੁੰਦਾ ਸੀ, ਸ਼ਾਊਲ ਨੇ ਕਦੇ ਵੀ ਪਰਮੇਸ਼ੁਰ ਦੀ ਹਜ਼ੂਰੀ ਨੂੰ ਟੋਲਿਆ ਨਹੀਂ। 20 ਵਰੇ ਮੀਨਾ ਦਾਬ ਦੇ ਘਰ 'ਚ ਰਿਹਾ ਐਦ ਦਾ ਸੰਦੂਕ, ਉਬੇਦ ਇਦੋਮ ਨਾਂ ਦੇ ਬੰਦੇ ਦੇ ਘਰ 'ਚ 3 ਮਹੀਨੇ ਰਿਹਾ ਐਦ ਦਾ ਸੰਦੂਕ, 90 ਦਿਨ। ਉਬੇਦ ਇਦੋਮ ਗਿਤੀ ਜਿਹੜਾ ਬੰਦਾ ਸੀ, ਉਹਦਾ ਟੱਬਰ, ਉਹਦੀ ਤੀਵੀਂ, ਉਹਦੇ ਮੁੰਡੇ, ਉਹਦੀਆਂ ਧੀਆਂ, ਉਹਦੇ ਰਿਸ਼ਤੇਦਾਰ, ਉਹਨਾਂ ਦੇ ਘਰ ਦੇ ਵਿੱਚ ਐਦ ਦਾ ਸੰਦੂਕ ਜਦੋਂ ਆਇਆ, ਉਹ 24 ਘੰਟੇ ਐਦ ਦੇ ਸੰਦੂਕ ਦੇ ਮੂਹਰੇ ਨੱਚਦੇ ਸਨ ਅਤੇ ਯਹੋਵਾ ਦੀ ਆਰਾਧਨਾ ਕੀ ਕਰਦੇ ਸਨ? ਯਹੋਵਾ ਦੀ ਆਰਾਧਨਾ ਕਰਦੇ ਸਨ, ਯਹੋਵਾ ਦੀ ਪ੍ਰਸਤਿਸ਼ ਕਰਦੇ ਸਨ। ਅਤੇ ਕੀ ਲਿਖਿਆ ਕਲਾਮ ਦੇ ਵਿੱਚ, ਪੜ੍ਹ ਲਓ ਇੱਕ ਵਚਨ ਜਲਦੀ ਨਾਲ, 2 ਸੈਮੂਅਲ 6:11 ਤੋਂ ਪੜ੍ਹੋ। 2 ਸੈਮੂਅਲ 6:11 ਤੋਂ ਜਲਦੀ ਨਾਲ ਪੜ੍ਹੀਏ। 2 ਸੈਮੂਅਲ 6:11 ਹਾਲੇਲੂਇਆ। ਤੇ ਯਹੋਵਾ ਦਾ ਸੰਦੂਕ ਉਬੇਦ ਅਦੋਮ ਗਿਤੀ ਦੇ ਘਰ ਵਿੱਚ 3 ਮਹੀਨੇ ਪਿਆ ਰਿਹਾ ਅਤੇ ਯਹੋਵਾ ਨੇ ਉਬੇਦ ਅਦੋਮ ਨੂੰ ਅਤੇ ਉਸਦੇ ਸਾਰੇ ਘਰਾਨੇ ਨੂੰ ਬਰਕਤ ਦਿੱਤੀ। ਹਾਲੇਲੂਇਆ। ਕੀ ਦਿੱਤੀ? ਉਬੇਦ ਅਦੋਮ ਨੂੰ ਵੱਡਾ ਅਮੀਰ ਬੋਲਣ ਦੀ ਲੋੜ ਨਹੀਂ ਪਈ। ਉਬੇਦ ਅਦੋਮ ਨੂੰ ਕਿਤੇ ਦੂਰ ਜਾ ਕੇ ਟਾਣਾ 400 ਸੱਚੇ ਵੱਡੇ ਹਜ਼ੂਮ 'ਚ ਬੰਦਗੀਆਂ ਅਤੇ ਤੇਲ ਖਰੀਦ ਕੇ ਲਿਆਉਣ ਦੀ, ਪਾਣੀ ਖਰੀਦ ਕੇ ਲਿਆਉਣ ਦੀ ਲੋੜ ਨਹੀਂ ਪਈ ਉਹਨੂੰ ਕਿ ਪਈ ਜੇ ਹੈ। ਉਬੇਦ ਅਦੋਮ ਅਤੇ ਉਹਦਾ ਟੱਬਰ ਯਹੋਵਾ ਦੇ ਐਦ ਦੇ ਸੰਦੂਕ ਦੇ ਮੂਹਰੇ ਨੱਚਦੇ ਸਨ। ਇਹ ਕੰਮ ਕਰਨ ਦੀ ਇਜਾਜ਼ਤ ਯਹੋਵਾ ਨੇ ਦਿੱਤੀ ਨਹੀਂ ਸੀ ਕਿਸੇ ਨੂੰ। ਐਦ ਦਾ ਸੰਦੂਕ ਪਰਦੇ ਦੇ ਪਿੱਛੇ ਰਹਿੰਦਾ ਸੀ, ਐਦ ਦੇ ਸੰਦੂਕ ਨੂੰ ਕਦੇ ਕਿਸੇ ਨੇ ਡਿੱਠਾ ਵੀ ਨਹੀਂ ਸੀ ਸਿਵਾਏ ਮਹਾਂਯਾਜਕ ਦੇ, ਕਿਉਂਕਿ ਯਹੋਵਾ ਦੀ ਹਜ਼ੂਰੀ ਅਤ ਪਵਿੱਤਰ ਸੀ। ਯਹੋਵਾ ਦੀ ਹਜ਼ੂਰੀ 'ਚ ਪਾਪ ਦੇ ਨਾਲ ਰਿਚ ਮਿਚਿਆ ਬੰਦਾ, ਦੂਸ਼ਿਤ ਬੰਦਾ ਰੱਬ ਦੀ ਹਜ਼ੂਰੀ ਦੇ ਨੇੜੇ ਨਹੀਂ ਸੀ ਜਾ ਸਕਦਾ। ਮਹਾਂਯਾਜਕ ਜਦੋਂ ਜਾਂਦਾ ਸੀ, ਇਹ ਜਿਹੜੇ ਦਿਨ ਨੇ ਨਾ, ਆਹ ਦਿਨ ਅੱਜ ਤੋਂ 2 ਦਿਨ ਪਹਿਲਾਂ ਸੀ ਰੋਸ਼ ਹਸ਼ਾਨਾ, ਜਿਹਨੂੰ ਤੁਰੀਆਂ ਦਾ ਪਰਬ ਕਹਿੰਦੇ ਆ, ਉਸ ਦਿਨ ਤੋਂ ਲੈ ਕੇ ਅਗਲੇ 7 ਦਿਨ, 3 ਦਿਨ ਪਿਛਲੇ ਅਤੇ 7 ਦਿਨ ਅਗਲੇ, ਇਹ 10 ਦਿਨ ਜਿਹੜੇ ਹੁੰਦੇ ਨੇ, ਇਹ ਦਿਨਾਂ ਦੇ ਵਿੱਚ ਇਜ਼ਰਾਇਲ ਦੇ ਲੇਵੀ ਅਤੇ ਯਾਜਕ ਆਪਣੇ ਘਰਾਂ ਦੇ ਬਾਹਰ ਰਹਿੰਦੇ ਨੇ, ਆਪਣੇ ਪਰਿਵਾਰ ਤੋਂ ਅਲੈਦਾ ਰਹਿੰਦੇ ਨੇ, ਅਤੇ ਯਾਜਕ ਆਪਣੇ ਆਪ ਨੂੰ ਸ਼ੁੱਧ ਕਰਦੇ ਨੇ ਪਰਮੇਸ਼ੁਰ ਦੇ ਮੂਹਰੇ 10 ਦਿਨ, ਅਤੇ ਉਪਵਾਸ ਰੱਖਦੇ ਨੇ ਅਤੇ ਪਰਮੇਸ਼ੁਰ ਦੇ ਚਿਹਰੇ ਦੀ ਤਲਾਸ਼ ਕਰਦੇ ਨੇ। ਅੱਜ ਤੋਂ 7 ਦਿਨ ਬਾਅਦ ਆਏਗਾ ਪਰਬ ਯੋਮ ਕਿਪੁਰ, ਜਿਹਨੂੰ ਅਸੀਂ ਕਹਿੰਦੇ ਹਾਂ ਪ੍ਰਾਸ਼ਚਿਤ ਦਾ ਪਰਬ, ਜਿਸ ਦਿਨ 2 ਬੱਕਰੇ ਕੁਰਬਾਨ ਕੀਤੇ ਜਾਂਦੇ ਨੇ, ਇੱਕ ਅਜ਼ਾਜ਼ੇਲ ਦੇ ਲਈ, ਇੱਕ ਬੱਕਰੇ 'ਤੇ ਇਜ਼ਰਾਈਲੀ ਕੌਮ ਦੇ ਪਾਪ ਟ੍ਰਾਂਸਫਰ ਕਰਦੇ ਜਾਂਦੇ ਨੇ। ਉਹਦਾ ਲਹੂ ਲੈ ਕੇ ਅਤੇ ਬਲਦ ਦਾ ਲਹੂ ਲੈ ਕੇ, ਬੈਲ ਦਾ ਲਹੂ ਲੈ ਕੇ ਮਹਾਂਯਾਜਕ ਅਤਿ ਪਵਿੱਤਰ ਸਥਾਨ 'ਚ ਜਾਂਦਾ ਹੈ, ਅਤੇ ਇਸਰਾਈਲੀ ਕੌਮ ਦੇ ਪਾਪ 1 ਸਾਲ ਦੇ ਲਈ ਕੀ ਕੀਤੇ ਜਾਂਦੇ ਨੇ? ਢੱਕ ਦਿੱਤੇ ਜਾਂਦੇ ਨੇ। ਹਾਲੇਲੂਇਆ ਹਾਲੇਲੂਇਆ ਹਾਲੇਲੂਇਆ। ਕਿੰਨੇ ਸਮੇਂ ਲਈ ਢੱਕੇ ਜਾਂਦੇ ਨੇ? ਸਿਰਫ 1 ਸਾਲ ਦੇ ਲਈ। ਹਾਲੇਲੂਇਆ। ਤੁਹਾਨੂੰ ਪਤਾ ਹੈ ਜਿਸ ਵੇਲੇ ਐਦ ਦੇ ਸੰਦੂਕ ਨੂੰ ਫਲਿਸ਼ਤੀ ਛੱਡ ਗਏ, ਅਤੇ ਐਦ ਦਾ ਸੰਦੂਕ, ਪੜ੍ਹੋ ਇੱਕ ਵਚਨ ਜਲਦੀ ਨਾਲ, 1 ਸੈਮੂਅਲ ਦੀ ਪੁਸਤਕ 'ਚੋਂ, 1 ਸੈਮੂਅਲ ਦੀ ਪੁਸਤਕ ਉਹਦਾ 6 ਅਧਿਆਇ ਕੱਢੋ ਜਲਦੀ ਨਾਲ। 1 ਸੈਮੂਅਲ 6:1 ਉਹਦਾ ਤੁਸੀਂ ਪੜ੍ਹੋ। 1 ਸੈਮੂਅਲ 6:1 ਉਹਦੇ 18 ਵਚਨ ਤੋਂ ਪੜ੍ਹੋ ਜਲਦੀ। ਅਤੇ ਇਹ ਸੋਨੇ ਦੀਆਂ ਚੂਹੀਆਂ ਫਲਿਸਤੀਆਂ ਦੇ 50 ਸਰਦਾਰਾਂ ਦੇ ਸ਼ਹਿਰਾਂ ਦੀ ਗਿਣਤੀ ਅਨੁਸਾਰ ਸਨ,
ਭਾਵੇਂ ਗੜ ਵਾਲੇ ਸ਼ਹਿਰਾਂ ਦੇ ਭਾਵੇਂ ਬਾਲੇ ਪਿੰਡਾਂ ਦੇ ਜਿੰਨੇ ਅਬੇਲ ਦੇ ਵੱਡੇ ਪੱਥਰ ਤੋਲੀ ਸਨ ਜਿਹਦੇ ਉੱਤੇ ਉਹਨਾਂ ਨੇ ਯਹੋਵਾ ਦੇ ਸੰਦੂਕ ਨੂੰ ਰੱਖਿਆ ਸੀ ਉਹ ਅੱਜ ਦੇ ਦਿਨ ਤੋੜੀ ਬੈਤ ਸ਼ਮਸ਼ੀ ਯਹੋਸ਼ੂਆ ਦੀ ਪੈੜੀ ਵਿੱਚ ਹੈ ਕਿੱਥੇ ਰੱਖਿਆ ਸੀ ਬੈਤ ਸ਼ਮੇਸ਼ ਇੱਕ ਪਿੰਡ ਦਾ ਨਾਂ ਸੀ ਉਹ ਪਿੰਡ ਦੇ ਵਿੱਚ ਇੱਕ ਚਟਾਨ ਦੇ ਉੱਤੇ ਯਹੋਵਾ ਦੇ ਅਹਿਦ ਦੇ ਸੰਦੂਕ ਨੂੰ ਰੱਖ ਕੇ ਸੋਨੇ ਦੇ ਚੂਹੇ ਬਣਾ ਕੇ ਅਤੇ ਸੋਨੇ ਦੀ ਗਿਲਟੀਆਂ ਬਣਾ ਕੇ ਤਾਂ ਕਿ ਯਹੋਵਾ ਦਾ ਕੋਪ ਉਹਨਾਂ ਦੇ ਉੱਤੋਂ ਹਟ ਜਾਵੇ ਅਤੇ ਕੀ ਲਿਖਿਆ ਅਗਲਾ ਵਚਨ ਪੜ੍ਹੋ 19 ਵਚਨ ਉਹਨੇ ਬੈਤ ਸ਼ਮਸ਼ ਦਿਆਂ ਲੋਕਾਂ ਨੂੰ ਇਸ ਲਈ ਮਾਰਿਆ ਜੋ ਉਹਨਾਂ ਨੇ ਯਹੋਵਾ ਦੇ ਸੰਦੂਕ ਦੇ ਵਿੱਚ ਵੇਖਿਆ ਹਾਲੇਲੂਇਆ ਕੀ ਕੀਤਾ ਜਿਸ ਵੇਲੇ ਇਹ ਕਿ ਸੰਦੂਕ ਨੂੰ ਫਿਲਿਸ਼ਤੀ ਰੱਖ ਕੇ ਚਟਾਨ ਦੇ ਉੱਤੇ ਬੈਤ ਸ਼ਮਿਸ਼ ਨਾਂ ਦੇ ਪਿੰਡ ਵਿੱਚ ਪਿੰਡ ਦੇ ਬੰਦੇ ਆਏ ਉਹਨਾਂ ਨੇ ਯਹੋਵਾ ਦਾ ਜਿਹੜਾ ਇਹ ਦਾ ਸੰਦੂਕ ਇਸ ਤਰ੍ਹਾਂ ਦਾ ਮੇਜ਼ ਸੀ ਸੋਨੇ ਨਾਲ ਮੜਿਆ ਉੱਤੇ ਕਰੂਬ ਬਣੇ ਸਨ ਉਹਦਾ ਉਤਲਾ ਢੱਕਣ ਉੱਠ ਜਾਂਦਾ ਸੀ ਉਹਨਾਂ ਨੇ ਢੱਕਣ ਨੂੰ ਖੋਲ੍ਹ ਕੇ ਅਤੇ ਐਦ ਦੇ ਸੰਦੂਕ ਦੇ ਵਿੱਚ ਝਾਤੀ ਮਾਰ ਲਈ ਅਤੇ ਯਹੋਵਾ ਨੇ ਕਿੰਨੇ ਬੰਦੇ ਮਾਰੇ ਪੜੋ ਜੋ ਉਹਨਾਂ ਨੇ ਯਹੋਵਾ ਦੇ ਸੰਦੂਕ ਵਿੱਚ ਵੇਖਿਆ ਸੋ ਉਸਨੇ 50,000 ਅਤੇ 70 ਮਨੁੱਖ ਉਹਨਾਂ ਵਿੱਚੋਂ ਮਾਰ ਸੁੱਟੇ ਉਸੇ ਵੇਲੇ ਇੱਕ ਮਿੰਟ ਦੇ ਵਿੱਚ ਪਲ 'ਚ ਕਿੰਨਾ ਬੰਦਾ ਮਰ ਗਿਆ ਪਿੰਡ ਦਾ 50,000 ਅਤੇ 70 ਬੰਦਾ ਇੱਦਾਂ ਫੁੜਕ ਗਿਆ ਉਹਨਾਂ ਨੇ ਯਹੋਵਾ ਦੇ ਅਹਿਦ ਦੇ ਸੰਦੂਕ ਦੇ ਢੱਕਣ ਨੂੰ ਹਟਾ ਦਿੱਤਾ ਅਤੇ ਯਹੋਵਾ ਦਾ ਕ੍ਰੋਧ ਆ ਗਿਆ ਉਹ ਜਿਹੜਾ ਅਹਿਦ ਦਾ ਸੰਦੂਕ ਸੀ ਉਹਦੇ ਢੱਕਣ ਨੂੰ ਹਟਾਇਆ ਨਹੀਂ ਸੀ ਜਾਣਾ ਚਾਹੀਦਾ ਕਿਉਂਕਿ ਅਹਿਦ ਦੇ ਸੰਦੂਕ ਦੇ ਉੱਤੇ ਕੀ ਪਿਆ ਸੀ ਖੂਨ ਸੀ ਲਹੂ ਸੀ ਬਗੈਰ ਲਹੂ ਦੇ ਤੁਸੀਂ ਪਰਮੇਸ਼ੁਰ ਦੇ ਮੂਹਰੇ ਜਾਓਗੇ ਅਤੇ ਮਾਰੇ ਜਾਓਗੇ ਬਗੈਰ ਲਹੂ ਦੇ ਤੁਸੀਂ ਤੁਹਾਡੀ ਪਹੁੰਚ ਨਹੀਂ ਜੇ ਪਰਮੇਸ਼ੁਰ ਤੱਕ ਲੇਲੇ ਦੇ ਲਹੂ ਦੇ ਬਗੈਰ ਅਸੀਂ ਪਰਮੇਸ਼ੁਰ ਦੇ ਕੋਲ ਨਹੀਂ ਜਾ ਸਕਦੇ ਆਪਣੀ ਖੂਬੀ ਆਪਣੀ ਲਿਆਕਤ ਦੇ ਨਾਲ ਆਪਣੇ ਹੁਨਰ ਦੇ ਨਾਲ ਆਪਣੇ ਗਰੂਰ ਆਪਣੇ ਘਮੰਡ 'ਚ ਆਪਣੀ ਦੌਲਤ ਦੇ ਨਸ਼ੇ 'ਚ ਅਸੀਂ ਰੱਬ ਦੇ ਕੋਲ ਨਹੀਂ ਪਹੁੰਚ ਸਕਦੇ ਲੇਲੇ ਦੇ ਲਹੂ ਦੇ ਬਗੈਰ ਕਲਾਮ 'ਚ ਲਿਖਿਆ ਹੈ ਇਸ ਲਈ ਕਿਉਂਕਿ ਸਾਡੇ ਲਈ ਨਵਾਂ ਅਤੇ ਜ਼ਿੰਦਾ ਰਾਹ ਤਿਆਰ ਕੀਤਾ ਗਿਆ ਇਹ ਲੇਲੇ ਦੇ ਲਹੂ ਦੇ ਨਾਲ ਲਿਪਿਆ ਰਾਹ ਹੈ ਬਹੁਤ ਸਾਰੇ ਮਸੀਹ ਲੋਕ ਲਹੂ ਦੇ ਬਗੈਰ ਜੀਵਨ ਗੁਜ਼ਾਰ ਰਹੇ ਨੇ ਲਹੂ ਨੇ ਨਹੀਂ ਕੱਜਿਆ ਉਹਨਾਂ ਨੂੰ ਅਤੇ ਰੋਗ ਬਿਮਾਰੀਆਂ ਲਾਂਤਾਂ ਅਤੇ ਸ਼ੈਤਾਨ ਥਪੇੜੇ ਮਾਰਦਾ ਉਹਨਾਂ ਨੂੰ ਕਿਉਂਕਿ ਪਾਪ ਦੇ ਕਾਰਨ ਯਸੂ ਮਸੀਹ ਦੇ ਲਹੂ ਦਾ ਕਵਚ ਟੁੱਟ ਗਿਆ ਹੈ ਜਦੋਂ ਪਾਪ ਕਰੋਗੇ ਬਦਕਾਰੀ ਕਰੋਗੇ ਗੁੱਝੇ ਪਾਪ ਕਰੋਗੇ ਮੋਬਾਈਲ 'ਤੇ ਰਾਤ ਨੂੰ ਗੰਦੀਆਂ ਫਿਲਮਾਂ ਗੰਦੀਆਂ ਫੋਟੋਆਂ ਦੇਖੋਗੇ ਸ਼ੈਤਾਨ ਆ ਕੇ ਤੁਹਾਨੂੰ ਮਿੱਦ ਸੁੱਟੇਗਾ ਸੁਣ ਰਹੇ ਜੇ ਮੇਰੀ ਗੱਲ ਫਿਰ ਪਾਪਾ ਡੈਡੀਆਂ ਕੋਲ ਜਾਓਗੇ ਤੇ ਤੇਲ ਦੀ ਸ਼ੀਸ਼ੀਆਂ ਖਰੀਦਣ ਲਈ ਜੀਵਨ ਜਦ ਤੱਕ ਸਹੀ ਨਹੀਂ ਹੋਏਗਾ ਨਾ ਤੁਹਾਡਾ ਤੁਹਾਨੂੰ ਕੋਈ ਪਾਪਾ ਡੈਡੀ ਪ੍ਰੇਰਿਤ ਰਸੂਲ ਬਰਕਤ ਨਹੀਂ ਦੇ ਸਕਦਾ ਜ਼ੋਰ ਲਾ ਲਓ ਕੋਈ ਨਬੀ ਹਜ਼ਾਰ ਨਬੂਤਾਂ ਕਰਦੇ ਜਦ ਤੱਕ ਤੁਹਾਡਾ ਜੀਵਨ ਲਹੂ ਦੇ ਥੱਲੇ ਨਹੀਂ ਹੈ ਤੁਹਾਨੂੰ ਉਹ ਸ਼ੀਸ਼ ਨਹੀਂ ਮਿਲ ਸਕਦੀ ਉਹਨਾਂ ਨੇ ਗਲਤੀ ਇਹ ਕੀਤੀ ਉਹਨਾਂ ਦੇ ਵਿੱਚ ਉਹ ਬੰਦਿਆਂ ਦੇ ਵਿੱਚ ਬੈਤ ਸ਼ਮੇਸ਼ ਪਿੰਡ ਦੇ ਲੋਕਾਂ ਦੇ ਵਿੱਚ ਅਤੇ ਯਹੋਵਾ ਦੇ ਵਿੱਚ ਲਹੂ ਸੀ ਉਹਨਾਂ ਨੇ ਲਹੂ ਹਟਾ ਦਿੱਤਾ ਅਤੇ ਯਹੋਵਾ ਨੇ ਕੀ ਕੀਤਾ ਮਾਰ ਦਿੱਤੇ 50,000-70 ਬੰਦੇ ਇੱਕ ਪਲ ਦੇ ਵਿੱਚ ਪਿੰਡ ਦਾ ਪਿੰਡ ਫਨਾ ਹੋ ਗਿਆ ਸਮਝਦੇ ਜੇ ਲਹੂ ਦੇ ਬਗੈਰ ਜਾਣ ਦੀ ਕੋਸ਼ਿਸ਼ ਨਾ ਕਰਿਓ ਉਹਦੇ ਕੋਲ ਲੇਲੇ ਦੇ ਲਹੂ ਦੀ ਸੁਰੱਖਿਆ ਟੁੱਟਣ ਨਾ ਦਿਓ ਆਪਣੇ ਜੀਵਨ ਤੋਂ ਲੇਲੇ ਦੇ ਲਹੂ ਦੇ ਥੱਲੇ ਬਣੇ ਰਹੋ ਹਲੀਮੀ ਨਾਲ ਅਤੇ ਦੀਨਤਾ ਦੇ ਨਾਲ ਤੁਹਾਨੂੰ ਪਤਾ ਰਾਜਾ ਦਾਊਦ ਨੇ ਕੀ ਕੀਤਾ ਉਹਦੇ ਦਿਲ 'ਚ ਬੜੀ ਉਤਾਵਲੀ ਸੀ ਜਦੋਂ ਉਹ ਰਾਜਾ ਬਣਿਆ ਉਹਨੇ ਸਭ ਤੋਂ ਪਹਿਲਾਂ ਕੰਮ ਕੀ ਕੀਤਾ ਪਹਿਲਾਂ ਇਤਿਹਾਸ 7 ਦੇ ਅਧਿਆਇ 'ਚ ਲਿਖਿਆ ਉਹਨੇ ਇਜ਼ਰਾਇਲ ਦੇ ਬਜ਼ੁਰਗਾਂ ਨੂੰ ਇਕੱਠੇ ਕੀਤਾ ਨਬੀਆਂ ਨੂੰ ਪਰਮੇਸ਼ੁਰ ਦੇ ਯਾਜਕਾਂ ਲੇਵੀਆਂ ਨੂੰ ਇਕੱਠੇ ਕੀਤਾ ਉਹਨੇ ਉਹਨਾਂ ਦੇ ਨਾਲ ਸਲਾਹ ਕੀਤੀ ਆਓ ਅਸੀਂ ਆਪਣੇ ਪਰਮੇਸ਼ੁਰ ਯਹੋਵਾ ਦੇ ਐਦ ਦੇ ਸੰਦੂਕ ਨੂੰ ਲੈ ਕੇ ਆਈਏ ਕਿਉਂਕਿ ਸ਼ਾਊਲ ਦੇ ਦਿਨਾਂ ਦੇ ਵਿੱਚ ਯਹੋਵਾ ਦੀ ਹਜ਼ੂਰੀ ਸਾਡੇ ਵਿੱਚ ਨਹੀਂ ਸੀ ਹਾਲੇਲੂਇਆ ਦਾਊਦ ਕਿਹੜੀ ਚੀਜ਼ ਦਾ ਭੁੱਖਾ ਹੈ ਪਰਮੇਸ਼ੁਰ ਦੀ ਹਜ਼ੂਰੀ ਦਾ ਤੁਹਾਨੂੰ ਹਜ਼ੂਰੀ ਚਾਹੀਦੀ ਜੇ ਈਸਾਈ ਧਰਮ ਨਹੀਂ ਜੇ ਚਾਹੀਦਾ ਤੁਹਾਨੂੰ ਸਮਝ ਰਹੇ ਜੇ ਮੇਰੀ ਗੱਲ ਪਰਮੇਸ਼ੁਰ ਦੀ ਹਜ਼ੂਰੀ ਵਾਸਤਵਿਕ ਹੈ ਜਿੱਦਾਂ ਮੈਂ ਫੜਿਆ ਨਾ ਗਲਾਸ ਆਪਣੇ ਹੱਥ 'ਚ ਇਸ ਤਰ੍ਹਾਂ ਪਰਮੇਸ਼ੁਰ ਦੀ ਹਜ਼ੂਰੀ ਨੂੰ ਤੁਸੀਂ ਛੂਹ ਸਕਦੇ ਪਹਿਲਾਂ ਯੋਹੰਨਾ 1 ਅਧਿਆਇ ਦੇ 1-3 ਵਚਨ 'ਚ ਪ੍ਰੇਰਿਤ ਲਿਖਦੇ ਨੇ ਉਹ ਜੀਵਨ ਜਿਹੜਾ ਪਿਤਾ ਦੇ ਵਿੱਚ ਛਿਪਿਆ ਸੀ ਉਹ ਅਨੰਤ ਜੀਵਨ ਧਰਤੀ ਦੇ ਉੱਤੇ ਪ੍ਰਗਟ ਹੋਇਆ ਉਹ ਲਹੂ ਅਤੇ ਮਾਸ ਦੇ ਵਿੱਚ ਸਾਡੇ ਵਿੱਚ ਸ਼ਿਰਕਤ ਕਰਨ ਲਈ ਆਇਆ ਉਸ ਜੀਵਨ ਨੂੰ ਅਸੀਂ ਆਪਣੀ ਅੱਖਾਂ ਨਾਲ ਵੇਖਿਆ ਉਸ ਜੀਵਨ ਨੂੰ ਅਸੀਂ ਟੋਇਆ ਉਸ ਜੀਵਨ ਨੂੰ ਅਸੀਂ ਛੂਇਆ ਉਸ ਜੀਵਨ ਦੀ ਅਸੀਂ ਤੁਹਾਨੂੰ ਗਵਾਹੀ ਦਿੰਦੇ ਹਾਂ ਹਾਲੇਲੂਇਆ ਕਿਸੇ ਧਰਮ ਦਾ ਪ੍ਰਚਾਰ ਨਹੀਂ ਸਨ ਕਰਦੇ ਹੋ ਕਿਸੇ ਸੰਸਕ੍ਰਿਤੀ ਦਾ ਪ੍ਰਚਾਰ ਨਹੀਂ ਸੀ ਕਰਦੇ ਹੋ ਉਹ ਜੀਵਨ ਦਿੰਦੇ ਸਨ ਲੋਕਾਂ ਨੂੰ ਕਿਉਂਕਿ ਉਹਨਾਂ ਨੂੰ ਜੀਵਨ ਮਿਲਿਆ ਸੀ ਹਾਲੇਲੂਇਆ ਪ੍ਰਭੂ ਦੀ ਸੇਵਾ ਦਾ ਮਤਲਬ ਹੈ ਜਿਹੜਾ ਜੀਵਨ ਤੁਹਾਨੂੰ ਮਿਲਿਆ ਉਹ ਜੀਵਨ ਤੁਸੀਂ ਅੱਗੇ ਦੇਣਾ ਹੈ ਹਾਲੇਲੂਇਆ
हालेलुया हालेलुया। राजा दाऊद बहुत उतावली चे एक नवा गड्ढा उन्हें बनाया, की बनाया गड्ढा तैयार किया, उस गड्ढे दे उत्ते ऐद दे संदूक नू रखिया, ते ऐद दे संदूक नू लैके तुर पिया, ते उजा नां दा एक बंदा सी, ऐद दा संदूक पेड़ दे विच पहुंचिया। पेड़ बड़ी गहरी गल है, वचन च सिखना किसे वेले पेड़ की चीज है, पेड़ो जगह हुंदी जे जिथे दाणियां दे विचों भूसा कढ़िया जांदा, की कहिंदे उहनूं तूड़ी फक, ते दाणे साफ कीते जांदे आ। उस जगह जिसले पुज्जिया ते उह पत्थर नूं कट कट के बनाई हुंदी जगह, ते जिहड़ा गड्ढा सी हिल गया, ते उहने इदां हथ पा के उहदे दिल दी इच्छा मनसा बुरी नहीं सी, उन्हें ऐद के संदूक नूं ठलना चाहिया, ते यहोवा दी हजूरी ने उत्थे ही उन्हूं, ते राजा दाऊद डर गया, ते उत्थों ऐद का संदूक 90 दिन तोड़ी ओबेद इदोम दे घर रहा। ओबेद इदोम सच्चे दिल वाला बंदा सी, सही खुदा का खादम सी, उहदा टब्बर यहोवा नाल सही चलता सी, ऐद के संदूक ने उन्हां नूं मारिया नहीं जी। हालेलुया। जदों ऐद जदों रब की हजूरी के नाल अपवित्रता ही करते हैं, लोग रब की हजूरी नूं पैरां हेठ मिधदे है, फिर रब की हजूरी मार दिंदी। मैं बहुत सारे पास्टरां सेवकां नूं देखिया जिन्हां ते लानत गिरी है, क्योंकि उन्हां दा जीवन सही नहीं सी, ते जिन्हां दा जीवन सही है उन्हां नूं परमेश्वर इन्ना वधांदा है, वह इन्ने फलदे ते फुलदे है, ते जरखेज हो जांदे है। हालेलुया। उन्हां ते यहोवा इहदे उत्ते यहोवा दी बंपर ब्लैसिंग सी, इहदे ते ओबेद इदोम ते। राजा दाऊद ने देखिया ओबेद इदोम नूं यहोवा ने इन्ना वधाता है, असी यहोवा दे ऐद दे संदूक नूं वापस लैके आईए। ते की लिखिया कलाम दे विच, राजा दाऊद जदों दोबारा ऐद दे संदूक नूं किस तरह लियांदा है, वचन च लिखिया है राजा दाऊद ऐद दे संदूक नूं लेवियां दे कंधे ते लियांदा है, वचन च लिखिया है यहोवा दी हजूरी पवित्र याजकां दे मोढे ते जाएगी। हालेलुया। कादे ते रब दी हजूरी आंदी है, यहोवा दे मसा कीते पवित्र दासां दे मोढ़ियां दे उत्ते, गड्ढियां ते नहीं आंदा जे ऐद दा संदूक। ते राजा दाऊद ने की कीता, पढ़ो जल्दी ना दूजा सैमुअल 6 दे आए, उहदे 11 वचन तो पढ़ो, दूजा सैमुअल 6 दे आए दे 11 वचन, जल्दी नाल पढ़ी। ते यहोवा दा संदूक ओबेद अदोम गिती दे घर विच 3 महीने पिया रहा, ਅਤੇ ਯਹੋਵਾ ਨੇ ਉਬੇਦ ਅਦੋਮ ਨੂੰ ਅਤੇ ਉਹਦੇ ਸਾਰੇ ਘਰਾਣੇ ਨੂੰ ਬਰਕਤ ਦਿੱਤੀ। ਦਾਊਦ ਪਾਤਸ਼ਾਹ ਨੂੰ ਲੋਕਾਂ ਨੇ ਇਹ ਖਬਰ ਦਿੱਤੀ ਕਿ ਉਬੇਦ ਅਦੋਮ ਦੇ ਘਰ ਨੂੰ ਉਸ ਦੀਆਂ ਸਾਰੀਆਂ ਵਸਤਾਂ ਨੂੰ ਪਰਮੇਸ਼ਵਰ ਦੇ ਸੰਦੂਕ ਦੇ ਕਾਰਨ ਯਹੋਵਾ ਨੇ ਬਰਕਤ ਦਿੱਤੀ ਹੈ। ਕਾਦੇ ਕਾਰਨ ਬਰਕਤ ਦਿੱਤੀ ਹੈ? ਰੱਬ ਦੀ ਹਜ਼ੂਰੀ ਦੇ ਵਿੱਚ ਬਰਕਤ ਲੁਕੀ ਹੈ। ਸੁਣ ਰਹੇ ਜੀ? ਕਿਹਦੇ ਵਿੱਚ? ਰੱਬ ਦੀ ਹਜ਼ੂਰੀ ਨੂੰ ਢੂੰਡਣਾ, ਬੰਦਿਆਂ ਨੂੰ ਨਹੀਂ ਢੂੰਡਣਾ। समझ रहे जी? तुसी बंदियां दे वल अपनी अख लांदे जी, ओ फलाना पादरी, ओ फलाना रसूल, ओ फलाना प्रॉफिट, ओ फलाना पापा, किहदे विच बरकत दी कुंजी किथे है? परमेश्वर दी हजूरी च। परमेश्वर दी हजूरी पाण लई पवित्र जीवन चाहीदा जी। हालेलुया। ते अगे पढ़ो की लिखिया, पढ़ो अगे। तद दाऊद गया अते परमेश्वर दे संदूक नूं ओबेद अदोम दे घरों दाऊद दे शहर विच निहाल होके चढ़ा ले आया। हालेलुया। किथे लेके आया? दाऊद दे दिल च तमन्ना है कि मैं अपने परमेश्वर दे लई तंबू बनाना है, मेरे परमेश्वर यहोवा दा हजूरी दा ऐद दा संदूक एक तंबू दे विच वास करे, जिथे लावी याजक पुरोहित ते काहिन उहदी आराधना करन, उस्तत करन, उहदे मोहरे गवैये ते साज वजाउण वाले 24 घंटे आराधना करन। हालेलुया। राजा दाऊद ने एक विधान बनाया। राजा दाऊद ने की विधान बनाया? जिन्हों आपां 24 याजकां दा ऑर्डर कहने, ऑर्डर ऑफ मलकीसिदक। मलकीसिदक दा एक ऑर्डर है जिहड़ा राजा दाऊद ने बनाया। उन्हें याजकां दे 2 मेन याजक सन, उन्हां दे 1 दे 16 बेटे सन, 1 दे 8 बेटे सन। राजा दाऊद ने 24 नूं मुकर्रर किया कि 24 जिहड़े याजक ने 24/7 रब दे हजूर दे विच परमेश्वर दे तंबू दे विच स्तुति बंद नहीं होएगी, आराधना बंद नहीं होएगी। 24 दे 24 याजकां दी ड्यूटियां लगदियां सन डेली। हालेलुया। ते हर वेले परमेश्वर दे खेमां च दाऊद दे तंबू दे विच भजन गाए जांदे सन, स्तुति कीती जांदी सी, आराधना कीती। इह उहदे दिल दे विच तमन्ना सी। शाऊल जदों राज कर रहा सी, शाऊल दे वेले इसराइलियां दा हाल बहुत माड़ा सी। वचन देना चाहना मैं तुहानूं, पहला सैमुअल 22 का 2 पढ़ लो जल्दी ना।
ਇੱਥੇ ਆਪਾਂ ਵਾਪਸ ਆਉਣਾ ਦੂਜਾ ਸੈਮੂਅਲ 6:12 ਚ ਪਹਿਲਾ ਸੈਮੂਅਲ 22:2 ਜਲਦੀ ਨਾ ਪੜੋ ਕੀ ਹਾਲਤ ਸੀ ਸ਼ਾਊਲ ਦੇ ਵੇਲੇ ਇਸ ਰੈਲੀਆਂ ਦੀ ਪੜੀਏ ਜਲਦੀ ਨਾ ਪਹਿਲਾ ਸੈਮੂਅਲ 22:2 ਅਤੇ ਸਭ ਦੁਖੀਏ ਅਤੇ ਸਭ ਲੋਕੀ ਕਿੱਦਾਂ ਦੇ ਸਨ ਇੱਧਰ ਸਾਰੇ ਬੋਲੋ ਕਿੱਦਾਂ ਦੇ ਸਨ ਸ਼ਾਊਲ ਜਦੋਂ ਰਾਜ ਕਰਦਾ ਸੀ ਸਾਰੇ ਲੋਕੀ ਕੀ ਸਨ ਤੇ ਅੱਗੇ ਕੀ ਲਿਖਿਆ ਹੈ ਅਤੇ ਕਰਜ਼ਾਈ ਕਾਹਦੇ ਵਿੱਚ ਡੁੱਬੇ ਸਨ ਕਰਜ਼ ਦੇ ਵਿੱਚ ਡੁੱਬੇ ਸਨ ਕੋਈ ਖੁਸ਼ਹਾਲੀ ਨਹੀਂ ਸੀ ਪੈਸਾ ਦੌਲਤ ਦੀ ਸ਼ੀਸ਼ ਨਹੀਂ ਸੀ ਤੇ ਲੋਕਾਂ ਦੇ ਦਿਲਾਂ ਦੇ ਵਿੱਚ ਸ਼ਾਂਤੀ ਲੋਕਾਂ ਦੇ ਘਰਾਂ 'ਚ ਕਲੇਸ਼ ਸੀ ਲੜਾਈਆਂ ਸਨ ਝਗੜੇ ਸਨ ਉਹਨਾਂ ਦੇ ਜੀਵਨ ਦੇ ਵਿੱਚ ਕੋਈ ਭਰਪੂਰੀ ਨਹੀਂ ਸੀ ਜਦੋਂ ਸ਼ਾਊਲ ਰਾਜ ਕਰਦਾ ਸੀ ਕਿਉਂਕਿ ਸ਼ਾਊਲ ਦੁਸ਼ਟ ਸੀ ਸ਼ਾਊਲ ਦਾ ਦਿਲ ਯਹੋਵਾ ਦਾ ਕੋਝੀ ਸ਼ਾਊਲ ਰਾਜ ਗੱਦੀ ਨੂੰ ਪਿਆਰ ਕਰਦਾ ਸੀ ਸੰਘਾਸਣ ਰਾਜਾ ਬਣ ਕੇ ਰਹਿਣਾ ਚਾਹੁੰਦਾ ਸੀ ਸ਼ਾਊਲ ਰਾਜਸੀ ਜੀਵਨ ਜਿਹੜਾ ਹੈ ਨਾ ਵਧੀਆ ਮਹਿਲਾਂ 'ਚ ਰਹਿਣ ਵਾਲਾ ਉਹਨੂੰ ਪਿਆਰ ਕਰਦਾ ਸੀ ਸ਼ਾਊਲ ਪੈਸੇ ਨੂੰ ਪਿਆਰ ਕਰਦਾ ਸੀ ਸ਼ਾਊਲ ਰੱਬ ਦੀ ਹਜ਼ੂਰੀ ਦਾ ਕੋਝੀ ਅਤੇ ਲੋਕੀ ਕੀ ਉਹਦੇ ਪ੍ਰਜਾ ਦਾ ਕੀ ਹਾਲ ਸੀ ਬਹੁਤ ਮਾੜਾ ਹਾਲ ਸੀ ਦੁਖੀ ਸਨ ਕਰਜ਼ੇ ਥੱਲੇ ਦੱਬੇ ਸਨ ਲੋਕਾਂ ਦੇ ਜੀਵਨ 'ਚ ਸ਼ਾਂਤੀ ਅਤੇ ਖੁਸ਼ੀ ਨਹੀਂ ਸੀ ਅਤੇ ਪਰਮੇਸ਼ੁਰ ਨੇ ਉਹਨੂੰ ਹਟਾ ਕੇ ਰਾਜਗੱਦੀ ਕਿਹਨੂੰ ਦੇ ਦਿੱਤੀ ਦਾਊਦ ਨੇ ਪਹਿਲਾ ਕੰਮ ਕੀ ਕੀਤਾ ਪੜ੍ਹੋ ਦੂਜਾ ਸੈਮੂਅਲ 6:12 'ਚ ਮੁੜ ਕੇ ਆਓ ਜਲਦੀ ਨਾਲ ਛੇਤੀ ਛੇਤੀ ਪੜ੍ਹੋ ਦੂਜਾ ਸੈਮੂਅਲ 6:12 ਦਾਊਦ ਪਾਤਸ਼ਾਹ ਨੂੰ ਲੋਕਾਂ ਨੇ ਇਹ ਖਬਰ ਦਿੱਤੀ ਕਿ ਓਬੇਦ ਅਦੋਮ ਦੇ ਘਰ ਨੂੰ ਉਸ ਦੀਆਂ ਸਾਰੀਆਂ ਵਸਤਾਂ ਨੂੰ ਪਰਮੇਸ਼ਵਰ ਦੇ ਸੰਦੂਕ ਦੇ ਕਾਰਨ ਯਹੋਵਾ ਨੇ ਬਰਕਤ ਦਿੱਤੀ ਹਾਲੇਲੂਇਆ ਅਗਰ ਬਰਕਤ ਮਿਲਣੀ ਹੈ ਤੁਹਾਨੂੰ ਤੇ ਤਾਂ ਮਿਲਣੀ ਹੈ ਜੇ ਰੱਬ ਦੀ ਹਜ਼ੂਰੀ ਤੁਹਾਡੀ ਜ਼ਿੰਦਗੀ 'ਚ ਆਏਗੀ ਜੇ ਤੁਹਾਡਾ ਇਹ ਅੰਦਰ ਪਵਿੱਤਰ ਹੋਏਗਾ ਤੇ ਇੱਥੇ ਸੰਘਾਸਣ ਲੱਗੇਗਾ ਯਿਸੂ ਮਸੀਹ ਦਾ ਇਹਦਾ ਸੰਦੂਕ ਇੱਥੇ ਆਏਗਾ ਫਿਰ ਬਰਕਤ ਆਏਗੀ ਨਬੂਬਤਾਂ ਕਰਾ ਕੇ ਨਹੀਂ ਬਰਕਤਾਂ ਮਿਲਣੀਆਂ ਪਾਪੀਆਂ ਦੇ ਉੱਤੇ ਨਬੂਬਤਾਂ ਕਰ ਰਹੇ ਜੇ ਝੂਠੇ ਨਬੀ ਕੁਛ ਨਹੀਂ ਜੇ ਹੋਣਾ ਉਹਦੇ ਨਾਲ ਹਾਲੇਲੂਇਆ ਜਦੋਂ ਹਜ਼ੂਰੀ ਆਏਗੀ ਦਾਊਦ ਨੂੰ ਪਤਾ ਲੱਗਾ ਕਿ ਐਦ ਦੇ ਸੰਦੂਕ ਨੇ ਯਹੋਵਾ ਜਿਹੜਾ ਕਰੂਬਾਂ 'ਤੇ ਵਿਰਾਜਮਾਨ ਹੈ ਉਹਨੇ ਓਬੇਦ ਅਦੋਮ ਨੂੰ ਬਰਕਤਾਂ ਨਾਲ ਭਰ ਦਿੱਤਾ ਹਾਲੇਲੂਇਆ ਹਾਲੇਲੂਇਆ ਅੱਗੇ ਪੜ੍ਹੋ ਕੀ ਲਿਖਿਆ ਤਦ ਦਾਊਦ ਗਿਆ ਅਤੇ ਪਰਮੇਸ਼ਵਰ ਦੇ ਸੰਦੂਕ ਨੂੰ ਓਬੇਦ ਅਦੋਮ ਦੇ ਘਰੋਂ ਦਾਊਦ ਦੇ ਸ਼ਹਿਰ ਵਿੱਚ ਨਿਹਾਲ ਹੋ ਕੇ ਚੜਾ ਲਿਆਇਆ ਅਤੇ ਅਜਿਹਾ ਹੋਇਆ ਜਾਂ ਯਹੋਵਾ ਦੇ ਸੰਦੂਕ ਦੇ ਚੁੱਕਣ ਵਾਲੇ 6 ਕਰਮਾਂ ਤੁਰੇ ਜਦੋਂ ਸੁਣੋ ਗੌਰ ਨਾਲ ਇੱਥੇ ਲੇਵੀਆਂ ਦੇ ਮੋਢੇ 'ਤੇ ਸੀ ਐਦ ਦਾ ਸੰਦੂਕ ਇੱਥੇ ਲੇਵੀਆਂ ਦੇ ਮੋਢੇ 'ਤੇ ਸੀ ਅਤੇ ਅੱਗੇ ਤੁਰੀਆਂ ਫੂਕਦੇ ਯਾਜਕ ਜਾ ਰਹੇ ਸਨ ਹਾਲੇਲੂਇਆ ਲਾਵੀਆਂ ਦੇ ਕੰਧੇ 'ਤੇ ਯਾਜਕ ਪੁਰੋਹਿਤ ਤੁਰੀਆਂ ਫੂਕਦੇ ਜਾ ਰਹੇ ਸਨ ਐਦ ਦਾ ਸੰਦੂਕ ਲਾਵੀਆਂ ਦੇ ਕੰਧੇ 'ਤੇ ਜਾ ਰਿਹਾ ਸੀ ਉਹ 6 ਕਦਮ ਇੱਦਾਂ ਤੁਰਦੇ ਸਨ ਕਿੰਨੇ ਜਿਹੜਾ ਪੂਰਾ ਕਾਫਲਾ ਜਾ ਰਿਹਾ ਸੀ ਜਸ਼ਨ ਮਨਾਉਂਦਾ ਰੱਬ ਦੀ ਹਜ਼ੂਰੀ ਦੇ ਸੰਦੂਕ ਨੂੰ ਲਿਜਾਂਦੇ ਜਦੋਂ 6 ਕਦਮ ਤੁਰਦੇ ਸਨ ਉਹ ਇੱਕ ਬੈਲ ਇੱਕ ਭੌ ਬੈਲ ਅਤੇ ਇੱਕ ਬਛੜਾ ਦੋਨਾਂ ਨੂੰ ਕੀ ਕਰ ਦਿੰਦੇ ਸਨ ਪ੍ਰਭੂ ਦੇ ਅੱਗੇ ਕੁਰਬਾਨ ਕਰਦੇ ਸਨ ਪੜ੍ਹੋ ਮੁੜ ਕੇ ਅਤੇ ਅਜਿਹਾ ਹੋਇਆ ਜਾਂ ਯਹੋਵਾ ਦੇ ਸੰਦੂਕ ਦੇ ਚੁੱਕਣ ਵਾਲੇ 6 ਕਰਮਾਂ ਤੁਰੇ ਤਾਂ ਉਹਦੇ ਬਲਦ ਤਾਂ ਉਹਨੇ ਬਲਦ ਅਤੇ ਮੋਟਾ ਪਛੂ ਪੇਟ ਕਰਕੇ ਚੜਾਇਆ 6 ਕਰਮ ਤੁਰ ਕੇ ਉਹ ਯਹੋਵਾ ਦੇ ਮੂਹਰੇ ਕੀ ਚੜਾਉਂਦੇ ਸਨ ਇੱਕ ਬੈਲ ਤੇ ਇੱਕ ਬਛੜਾ ਫਿਰ 6 ਕਦਮ ਤੁਰਦੇ ਸਨ ਫਿਰ ਯਹੋਵਾ ਦੇ ਮੂਹਰੇ ਕੀ ਚੜਾਉਂਦੇ ਸਨ ਇੱਕ ਬੈਲ ਤੇ ਇੱਕ ਬਛੜਾ ਫਿਰ 6 ਕਦਮ ਤੁਰਦੇ ਸਨ ਕਰਮ ਤੁਰਦੇ ਸਨ ਫਿਰ ਯਹੋਵਾ ਨੂੰ ਕੀ ਚੜਾਉਂਦੇ ਸਨ ਇੱਕ ਬੈਲ ਤੇ ਰਾਜਾ ਦਾਊਦ ਕਿਸ ਤਰ੍ਹਾਂ ਇਹਦੇ ਸੰਦੂਕ ਨੂੰ ਲਿਜਾ ਰਿਹਾ ਲਹੂ ਅਰਪਣ ਕਰ ਰਿਹਾ ਯਹੋਵਾ ਨੂੰ ਇਹ 18 ਮੀਲ ਦੀ ਵਾਟ ਸੀ ਓਬੇਦ ਅਦੋਮ ਦੇ ਘਰ ਤੋਂ ਲੈ ਕੇ ਉਹ ਜਿਹੜਾ ਦਾਊਦ ਦੀ ਨਗਰੀ 'ਚ ਮੋਰੀਆ ਪਹਾੜ ਹੈ ਸਿਓਨ ਜਿੱਥੇ ਰਾਜਾ ਦਾਊਦ ਨੇ ਤੰਬੂ ਬਣਾਇਆ ਯਹੋਵਾ ਦੇ ਲਈ 18 ਮੀਲ ਅਰਥਾਤ ਲਗਭਗ 30 ਕਿਲੋਮੀਟਰ ਦੀ ਵਾਟ ਸੀ 30 ਕਿਲੋਮੀਟਰ ਦੀ ਯਾਤਰਾ ਸ਼ਾਇਦ ਇਹਨਾਂ ਨੇ ਡੇਢ ਦਿਨ ਦੇ ਵਿੱਚ ਕੀਤੀ ਹੈ 18 ਤੋਂ 20 ਘੰਟਿਆਂ ਦੇ ਵਿੱਚ ਇਹਨਾਂ ਨੇ ਯਾਤਰਾ ਕੀਤੀ ਸ਼ਾਇਦ ਇਸ ਤੋਂ ਵੱਧ ਟਾਈਮ ਲੱਗਾ ਹੈ ਕਿਉਂਕਿ ਹਰ 6 ਕਰਮਾਂ ਚੱਲ ਕੇ ਉਹ ਕੀ ਕਰਦੇ ਸਨ ਯਹੋਵਾ ਦੇ ਮੂਹਰੇ ਕੁਰਬਾਨੀ ਚੜਾਉਂਦੇ ਸਨ ਅਤੇ ਵਚਨ 'ਚ ਲਿਖਿਆ ਹੈ ਖੰਜਰੀਆਂ ਵਜਾ ਕੇ ਤੁਰੀਆਂ ਵਜਾ ਕੇ ਖਰਤਾਲਾਂ ਵਜਾ ਕੇ ਤਰ੍ਹਾਂ ਤਰ੍ਹਾਂ ਦੇ ਸਾਜ਼ ਵਜਾ ਕੇ ਇਸਰਾਇਲੀ ਲੋਕ ਆਨੰਦ ਨਾਲ ਭਰੇ ਯਹੋਵਾ ਦੇ ਮੂਹਰੇ ਜਾ ਰਹੇ ਸਨ ਕਿ ਰਾਜਾ ਦਾਊਦ ਕੀ ਕਰ ਰਿਹਾ ਸੀ ਵਚਨ 'ਚ ਲਿਖਿਆ ਯਹੋਵਾ ਦੇ ਮੂਹਰੇ ਲੁੱਡੀ ਪਾ ਰਿਹਾ ਸੀ ਨੱਚਦਾ ਜਾ ਰਿਹਾ ਸੀ ਕਿਉਂ ਨੱਚ ਰਿਹਾ ਸੀ ਕਿਉਂਕਿ ਉਹਦੇ ਦਿਲ ਦੇ ਵਿੱਚ ਬਹੁਤ ਅਦਭੁਤ ਖੁਸ਼ੀ ਸੀ ਕਿ ਸਾਡੇ ਪਰਮੇਸ਼ਰ ਦੀ ਹਜ਼ੂਰੀ ਸਾਡੇ ਵਿੱਚ ਵਾਪਸ ਆ ਰਹੀ ਹੈ ਹਾਲੇ
ਕਿਹਦੀ ਹਜ਼ੂਰੀ ਵਾਪਸ ਆ ਰਹੀ ਹੈ? ਸਾਡੇ ਪਰਮੇਸ਼ਰ ਯਹੋਵਾ ਦੀ ਹਜ਼ੂਰੀ ਵਾਪਸ ਆ ਰਹੀ। ਰਾਜਾ ਦਾਊਦ ਨੇ ਪਤਾ ਕੀ ਕੀਤਾ? ਰਾਜਾ ਦਾਊਦ ਨੇ 30 ਕਿਲੋਮੀਟਰ ਦੀ ਜਿਹੜੀ ਵਾਟ ਹੈ ਉਹ ਲਹੂ ਦੇ ਨਾਲ ਰੰਗ ਦਿੱਤੀ ਹੈ। ਹੁਣ ਇੱਦਾਂ ਪਿੱਛੇ ਮੁੜ ਕੇ ਰਾਜਾ ਦਾਊਦ ਦੇਖੇਗਾ 30 ਮੀਲ ਦੀ ਵਾਟ ਲਹੂ ਦੇ ਨਾਲ ਰੰਗੀ ਹੈ। ਹਾਲੇਲੂਇਆ ਹਾਲੇਲੂਇਆ। ਹੁਣ ਜਦੋਂ ਤੁਸੀਂ ਪਿੱਛੇ ਨੂੰ ਵੇਖੋਗੇ ਨਾ ਤੁਹਾਡਾ ਅਤੀਤ, ਅਗਰ ਤੁਸੀਂ ਸੱਚੀ ਮੁੱਚੀ ਤੌਬਾ ਕੀਤੀ ਹੈ, ਸੱਚੀ ਮੁੱਚੀ ਤੁਹਾਡਾ ਜੀਵਨ ਯਹੋਵਾ ਨੇ ਬਦਲਿਆ, ਸੱਚੀ ਮੁੱਚੀ ਅਗਰ ਤੁਸੀਂ ਪਵਿੱਤਰ ਜੀਵਨ ਯਹੋਵਾ ਦੇ ਲਈ ਜੀ ਰਹੇ ਹੋ, ਤਾਂ ਜਿਹੜਾ ਤੁਹਾਡਾ ਪੁਰਾਣਾ ਗੰਦਾ ਘਨਾਉਣਾ ਜੀਵਨ ਸੀ ਉਹ ਨਹੀਂ ਜੇ ਦਿਖਾਈ ਦੇਣਾ ਹੁਣ, ਕਿਉਂਕਿ ਪਿੱਛੇ ਤੁਸੀਂ ਲਹੂ ਦੀ ਲਕੀਰ ਛੱਡ ਆਏ ਜੀ। ਸਾਰੇ ਦੀ ਸਾਰੀ ਸੜਕ ਕਾਹਦੇ ਨਾਲ ਲਿਬੜੀ ਪਈ ਜੇ? ਲਹੂ ਦੇ ਨਾਲ। ਹੁਣ ਸਿਰਫ ਲਹੂ ਦਿਖਾਈ ਦਿੰਦਾ ਹੈ, ਲੇਲੇ ਦੇ ਲਹੂ ਨੇ ਸਾਡੇ ਅਤੀਤ ਨੂੰ ਧੋ ਦਿੱਤਾ ਹੈ। ਜੇ ਅਸੀਂ ਸੱਚੇ ਤੌਰ ਨਾਲ ਪ੍ਰਭੂ ਦੇ ਪਿੱਛੇ ਚੱਲੀਏ, ਲੇਲੇ ਦਾ ਲਹੂ ਸਾਡੇ ਅਤੀਤ ਨੂੰ ਮਿਟਾ ਦਿੰਦਾ ਹੈ, ਪਰ ਸਾਡਾ ਜੀਵਨ ਸਹੀ ਹੋਣਾ ਚਾਹੀਦਾ ਪ੍ਰਭੂ ਦੇ ਵਿੱਚ। ਹਾਲੇਲੂਇਆ ਹਾਲੇਲੂਇਆ ਹਾਲੇਲੂਇਆ। ਰਾਜਾ ਦਾਊਦ ਨੇ ਵਚਨ 'ਚ ਸਿਰਫ ਇੱਕੋ ਆਈ 'ਤੇ ਇੱਕੋ ਵਚਨ, ਪਹਿਲਾ ਇਤਿਹਾਸ 15:1 'ਚ ਲਿਖਿਆ, ਉੱਥੇ ਲਿਖਿਆ ਰਾਜਾ ਦਾਊਦ ਨੇ ਯਹੋਵਾ ਦੇ ਲਈ ਤੰਬੂ ਬਣਾਇਆ। ਕੀ ਬਣਾਇਆ? ਕੀ ਬਣਾਇਆ ਰਾਜਾ ਦਾਊਦ ਨੇ? ਤੰਬੂ ਤਿਆਰ ਕੀਤਾ। ਕੀ ਤਿਆਰ ਕੀਤਾ? ਜਿਸ ਤਰ੍ਹਾਂ ਪੂਰੀ ਜਗ੍ਹਾ ਦੇ ਵਿੱਚ ਇੱਕ ਵੱਡਾ ਤੰਬੂ ਲਾ ਦਿੱਤਾ ਜਾਏ, ਅਤੇ ਉਹ ਤੰਬੂ ਦੇ ਵਿੱਚ ਰਾਜਾ ਦਾਊਦ ਨੇ ਕੀ ਕੀਤਾ? ਪਰਮੇਸ਼ਰ ਦੀ ਹਜ਼ੂਰੀ ਦੇ ਐਦ ਦੇ ਸੰਦੂਕ ਨੂੰ ਲਿਆ ਕੇ ਰੱਖ ਦਿੱਤਾ। ਹਾਲੇਲੂਇਆ। ਅਤੇ ਉੱਥੇ ਅਗਰ ਤੁਸੀਂ ਵਚਨ ਨੂੰ ਪੜ੍ਹੋਗੇ ਤਾਂ ਲਗਭਗ, ਪੜ੍ਹ ਲਓ ਇੱਕ ਵਚਨ, ਪਹਿਲਾ ਇਤਿਹਾਸ 15:4 ਤੋਂ ਪੜ੍ਹੋ, ਪਹਿਲਾ ਇਤਿਹਾਸ 15:4। ਹਾਲੇਲੂਇਆ। ਅਤੇ ਦਾਊਦ ਨੇ ਹਰੂਨ ਦੇ ਵੰਸ਼ ਨੂੰ ਅਤੇ ਲੇਵੀਆਂ ਨੂੰ ਇਕੱਠਾ ਕੀਤਾ, ਕਹਾਤੀਆਂ ਵਿੱਚੋਂ ਸਰਦਾਰ ਉਰੀਏਲ ਤੇ ਉਹਦੇ ਭਰਾ 120, ਮਰਾਰੀਆਂ ਵਿੱਚੋਂ ਸਰਦਾਰ ਅਸਾਯਾ ਤੇ ਉਹਦੇ ਭਰਾ 220। ਇਹ ਸਾਰੇ ਬਾਅਦ ਚ ਤੁਸੀਂ ਪੜ੍ਹ ਲੈਣਾ, ਇਹ ਸਾਰੇ ਟੋਟਲ ਨੇ 862। ਕਿੰਨੇ ਨੇ? 862 ਨੇ, ਤੇ 24 ਜਿਹੜੇ ਨੇ ਉਹ ਮਹਾਯਾਜਕ ਨੇ। ਇਹ 862 ਪ੍ਰੀਸਟ ਨੇ, ਲੇਵੀ ਨੇ। ਇਹ ਹਰ ਵੇਲੇ ਡਿਊਟੀਆਂ ਲੱਗਦੀਆਂ ਇਹਨਾਂ ਦੀਆਂ। ਇਹ ਪਰਮੇਸ਼ੁਰ ਦੇ ਯਹੋਵਾ ਦੀ ਹਜ਼ੂਰੀ ਦੇ ਐਦ ਦੇ ਸੰਦੂਕ ਦੇ ਮੂਹਰੇ ਦਾਊਦ ਦੇ ਤੰਬੂ ਦੇ ਵਿੱਚ ਪਰਮੇਸ਼ੁਰ ਦੀ ਆਰਾਧਨਾ ਕਰਦੇ ਆ। ਲਗਭਗ 5,000 ਗਾਉਣ ਵਾਲੇ ਅਤੇ ਸਾਜ਼ ਵਜਾਉਣ ਵਾਲੇ ਹਰ ਵੇਲੇ ਦਾਊਦ ਦੇ ਤੰਬੂ ਦੇ ਵਿੱਚ ਯਹੋਵਾ ਦੀ ਕੀ ਕਰਦੇ ਨੇ? ਸਤੁਤੀ ਕਰਦੇ ਨੇ। ਦਾਊਦ ਦੇ ਤੰਬੂ ਦੇ ਵਿੱਚ ਆਰਾਧਨਾ ਟੁੱਟਦੀ ਨਹੀਂ, ਆਰਾਧਨਾ ਦੀ ਲੜੀ ਟੁੱਟਦੀ ਨਹੀਂ, ਸਤੁਤੀ ਦੀ ਲੜੀ ਟੁੱਟਦੀ ਨਹੀਂ। ਹਰ ਵੇਲੇ ਪ੍ਰਾਰਥਨਾ ਹੈ, ਹਰ ਵੇਲੇ ਆਰਾਧਨਾ ਹੈ। ਹਾਲੇਲੂਇਆ। ਚਰਚ ਦੀ ਤਰ੍ਹਾਂ ਨਹੀਂ ਜਿਹੜੀ ਐਤਵਾਰ ਨੂੰ ਖੁੱਲਦੀ ਹੈ ਸਿਰਫ, ਹਰ ਵੇਲੇ ਯਹੋਵਾ ਦੀ ਕੀ ਹੁੰਦੀ ਹੈ? ਰਾਜਾ ਦਾਊਦ ਇੱਕ ਅਦਭੁਤ ਵਿਅਕਤੀ ਹੈ। ਕਿਉਂ ਪਰਮੇਸ਼ੁਰ ਰਾਜਾ ਦਾਊਦ ਦੇ ਬਾਰੇ ਇਹ ਗਵਾਹੀ ਦਿੰਦਾ ਹੈ? ਪਹਿਲਾ ਸੈਮੂਅਲ 13:22 'ਚ ਯਹੋਵਾ ਪਰਮੇਸ਼ੁਰ ਕਹਿੰਦਾ ਹੈ, ਮੈਂ ਆਪਣੇ ਲਈ ਇੱਕ ਬੰਦਾ ਚੁਣਿਆ ਹੈ, ਜੱਸੀ ਦਾ ਪੁੱਤ ਦਾਊਦ, ਜਿਹੜਾ ਮੇਰੇ ਦਿਲ ਦੇ ਮੁਆਫਕ ਹੈ। ਅਸਲੀ ਭਾਸ਼ਾ ਇਬਰਾਨੀ 'ਚ ਇਹਦਾ ਮਤਲਬ ਹੈ ਕਿ ਮੈਂ ਜੱਸੀ ਦੇ ਪੁੱਤ ਦਾਊਦ ਨੂੰ ਚੁਣ ਲਿਆ ਹੈ, ਜਿਹੜੇ ਬੰਦੇ ਨੂੰ ਮੇਰੇ ਦਿਲ ਤੱਕ ਪੁੱਜਣ ਦੇ ਰਾਹ ਦਾ ਪਤਾ ਹੈ। ਰਾਜਾ ਦਾਊਦ ਨੂੰ ਪਤਾ ਹੈ ਯਹੋਵਾ ਦੇ ਦਿਲ ਨੂੰ ਕਿਹੜੀ ਚੀਜ਼ ਖੁਸ਼ ਕਰਦੀ ਹੈ ਅਤੇ ਯਹੋਵਾ ਦੇ ਦਿਲ ਨੂੰ ਕਿਹੜੀ ਚੀਜ਼ ਨਾ ਖੁਸ਼। ਰਾਜਾ ਦਾਊਦ 51 ਜ਼ਬੂਰ 'ਚ ਕੀ ਕਹਿੰਦਾ ਹੈ? ਕਹਿੰਦਾ ਹੈ, ਯਹੋਵਾ, ਹੋਮ ਬਲੀ ਅਤੇ ਮੇਲ ਬਲੀ ਤੋਂ ਤੂੰ ਪ੍ਰਸੰਨ ਨਹੀਂ ਹੋਇਆ, ਜੇ ਤੂੰ ਹੁੰਦਾ ਤਾਂ ਮੈਂ ਤੈਨੂੰ ਚੜ੍ਹਾਉਂਦਾ, ਪਰ ਹੇ ਯਹੋਵਾ, ਇਨਸਾਨ ਦਾ ਟੁੱਟਾ ਦਿਲ ਅਤੇ ਟੁੱਟੀ ਆਤਮਾ ਤੇਰੇ ਮੂਹਰੇ ਅਦਭੁਤ ਕੁਰਬਾਨੀ ਹੈ। ਰਾਜਾ ਦਾਊਦ ਨੂੰ ਪਤਾ ਲੱਗਾ ਪਰਮੇਸ਼ੁਰ ਜਿਰਮੀਆਂ ਨਬੀ ਦੇ ਵਸੀਲੇ ਕਹਿੰਦਾ ਹੈ ਕਿ ਮੈਂ ਤੁਹਾਡੇ ਸਾਂਡਾਂ ਦਾ ਲਹੂ ਪੀਵਾਂ। ਇਸਰਾਇਲੀਆਂ ਨੇ ਯਹੋਵਾ ਦੇ ਮੂਹਰੇ ਪਾਪ ਕਰਦੇ ਸਨ, ਡੰਗਰ ਸਿੱਟ ਦਿੰਦੇ ਸਨ ਵੱਢ ਕੇ, ਉਹ ਪਰਮੇਸ਼ੁਰ ਨਾਲ ਰਿਸ਼ਤਾ ਨਹੀਂ ਸਨ ਭਾਲਦੇ, ਪਰਮੇਸ਼ੁਰ ਦੇ ਨਾਲ ਸੰਬੰਧ ਨਹੀਂ ਸਨ ਭਾਲਦੇ, ਉਹ ਪਰਮੇਸ਼ੁਰ ਨੂੰ ਆਪਣੇ ਕੰਮ ਕਰਾਉਣ ਦੇ ਲਈ ਵਰਤਦੇ ਸਨ। ਜਿੱਦਾਂ ਤੁਸੀਂ ਕਹੋ ਵੀ ਅਸੀਂ ਇਹੀ ਸਰਪੰਚ ਸੁਣਨਾ ਜੇ ਨਾਲੀਆਂ ਬਣਾ ਕੇ ਦੇਗਾ ਸਾਨੂੰ, ਗਲੀਆਂ ਬਣਾ ਕੇ ਦੇਗਾ, ਲਾਈਟਾਂ ਲਵਾ ਦੇਗਾ, ਤੁਹਾਨੂੰ ਹੋਰ ਕੁਛ ਨਹੀਂ ਲੈਣਾ ਦੇਣਾ ਸਰਪੰਚ ਨਾਲ, ਵੀ ਇਹ ਸਰਪੰਚ ਜਨਾਹਕਾਰ ਹੈ, ਹਰਾਮਕਾਰ ਹੈ, ਲੁੱਚਪੁਣਾ ਕਰਦਾ, ਗੰਦੇ ਕੰਮ ਕਰਦਾ। ਤੁਸੀਂ ਕਹਿਣਾ ਵਿਕਾਸ ਹੋਣਾ ਚਾਹੀਏ, ਸੁਣਿਆ ਸੀ ਨਾ ਸਾਡੇ ਦੇਸ਼ 'ਚ ਵੀ ਵਿਕਾਸ ਵਿਕਾਸ ਵਿਕਾਸ, ਹੁਣ ਨਹੀਂ ਲੱਭਦਾ ਕਿੱਧਰ ਗਿਆ ਜੀ। ਵਿਕਾਸ ਚਾਹੀਦਾ ਹੈ ਭਾਵੇਂ ਲੋਕਾਂ ਦੀ ਜ਼ਿੰਦਗੀ ਗਟਰ ਦੇ ਵਿੱਚ ਚਲੀ ਜੇ। ਸੁਣ ਰਹੇ ਜੇ ਮੇਰੀ ਗੱਲ? ਯਹੋਵਾ ਸਾਡੇ ਜੀਵਨ ਦੀ ਸੁਧੀ ਲੈਂਦਾ ਹੈ। ਹਾਲੇਲੂਇਆ। ਸਾਡੇ ਜੀਵਨ ਦੀ ਸੁਧੀ ਲੈਂਦਾ ਹੈ। ਰਾਜਾ ਦਾਊਦ ਪ੍ਰਸਤਿਸ਼ ਕਰਨ ਵਾਲਾ ਬੰਦਾ ਹੈ। ਤੁਹਾਨੂੰ ਪਤਾ ਹੈ ਇਹ ਜਿਹੜੇ 150 ਜ਼ਬੂਰ ਨੇ ਬਾਈਬਲ 'ਚ, ਇਹਦੇ ਵਿੱਚੋਂ 80% ਤੋਂ ਵੱਧ ਜ਼ਬੂਰ ਜਿਹੜੇ ਨੇ ਉਹ ਰਾਜਾ ਦਾਊਦ ਦੇ ਤੰਬੂ ਦੇ ਵਿੱਚ ਲਿਖੇ ਗਏ।
ਜਿਹੜਾ ਰਾਜਾ ਦਾਊਦ ਨੇ ਤੰਬੂ ਖੜਾ ਕੀਤਾ ਉਹਦੇ ਵਿੱਚ ਹਰ ਵੇਲੇ ਜਿਹੜੇ ਯਾਜਕ ਸਨ ਯਹੋਵਾ ਦੇ ਮੂਹਰੇ ਉਹਦੀ ਸੇਵਾ ਟਹਿਲ ਕਰਦੇ ਸਨ ਅਤੇ ਜਿਹੜੇ ਗਾਣ ਵਾਲੇ ਅਤੇ ਜਿਹੜੇ ਸਾਜ਼ ਵਜਾਉਣ ਵਾਲੇ ਸਨ ਹਰ ਵੇਲੇ ਯਹੋਵਾ ਦੇ ਮੂਹਰੇ ਗਾਉਂਦੇ ਰਹਿੰਦੇ ਸਨ ਜਿਹੜੇ ਗਾਣ ਵਾਲੇ ਯਹੋਵਾ ਦੇ ਮੂਹਰੇ ਜਾਂਦੇ ਸਨ ਅਤੇ ਉਹ ਗਾਉਂਦੇ ਗਾਉਂਦੇ ਨਬੂਵਤ ਕਰਨ ਲੱਗਦੇ ਸਨ ਨਬੂਵਤੀ ਗੀਤ ਚੱਲਦੇ ਸਨ ਉੱਥੇ ਕਿਤਾਬਾਂ ਪੜ੍ਹ ਕੇ ਨਹੀਂ ਸੀ ਗਾਉਂਦੇ ਕਈ ਲੋਕ 40 ਸਾਲ ਹੋ ਗਏ ਉਹਨਾਂ ਨੂੰ ਮਸੀਹ ਹੋਇਆਂ ਨੂੰ ਹਲੇ ਵੀ ਉਹਨਾਂ ਨੂੰ ਕਿਤਾਬ ਦੇਖਣੀ ਪੈਂਦੀ ਹੈ ਅਤੇ ਫਿਲਮ ਦੇ ਗਾਣੇ ਅੰਦਰੋਂ ਨਿਕਲਦੇ ਸਾਰੇ ਹੈਂ ਪ੍ਰਭੂ ਦੇ ਗੀਤ ਗਾਣੇ ਹੋਣ ਅਤੇ ਕਿਤਾਬ ਖੋਲ੍ਹਣੀ ਪੈਂਦੀ ਮੈਂ ਜਦੋਂ ਪ੍ਰਭੂ 'ਚ ਆਇਆ ਨਾ ਮੈਂ ਸੁਬਹਾ 2:30 ਵਜੇ ਉੱਠਦਾ ਸੀ ਅਤੇ ਮੈਂ ਇੱਕ ਬਲੈਕਬੋਰਡ ਲਿਆ ਉਹਦੇ 'ਤੇ ਮੈਂ ਚੌਕ ਦੇ ਨਾਲ ਪਰਮੇਸ਼ੁਰ ਦੇ ਕਲਾਮ ਨੂੰ ਲਿਖਦਾ ਸੀ 10 ਆਇਤਾਂ ਲਿਖਦਾ ਸੀ ਸੁਬਹਾ 2 ਵਜੇ 2:30 ਵਜੇ 10 ਆਇਤਾਂ ਨੂੰ ਮੈਂ ਯਾਦ ਕਰਦਾ ਸੀ ਫਿਰ ਮਿਟੇ ਦਿੰਦਾ ਸੀ ਫਿਰ ਮੈਂ ਲਿਖਦਾ ਸੀ ਦੇਖ ਕੇ ਫਿਰ ਯਾਦ ਕਰਦਾ ਸੀ ਫਿਰ ਮਿਟੇ ਦਿੰਦਾ ਸੀ 4th-5th ਵਾਰੀ ਮੈਂ ਆਪਣੇ ਬਗੈਰ ਬਾਈਬਲ ਦੇਖੇ 10 ਆਇਤਾਂ ਲਿਖਦਾ ਸੀ ਇੱਕ ਦਿਨ 'ਚ 10 ਆਇਤਾਂ ਚੇਤੇ ਕਰਦਾ ਸੀ ਘੱਟੋ ਘੱਟ ਅਤੇ ਮੈਨੂੰ ਪੂਰਾ ਨਵਾਂ ਨੇਮ ਕੋਈ 7-8 ਮਹੀਨਿਆਂ ਦੇ ਵਿੱਚ ਯਾਦ ਹੋ ਗਿਆ ਮੈਨੂੰ ਪੂਰੀ ਬਾਈਬਲ ਪਤਾ ਜੇ ਕਿੱਥੇ ਕੀ ਜੇ ਆਹ ਜਿਹੜੀ ਪੁਸਤਕ ਹੈ ਨਾ ਆਹ ਕਿਤਾਬ ਇਹ ਮੇਰੀ ਹੱਡੀਆਂ ਦੇ ਵਿੱਚ ਬੜੀ ਹੈ ਸਮਝ ਰਹੇ ਜੇ ਉੱਥੋਂ ਨਿਕਲਦਾ ਜੇ ਇਹਦੇ ਨਾਲ ਪਿਆਰ ਕਰੋ ਇਹ ਤੁਹਾਡੇ ਘਰਾਂ 'ਚ ਧੂਲ ਚੱਟ ਰਹੀ ਹੁੰਦੀ ਹੈ ਹੁਣ ਜੇ ਮੈਂ ਕਹਾਂ ਨਾ ਉਬੇਦਿਆ ਦੀ ਕਿਤਾਬ ਕੱਢੋ ਤੁਸੀਂ ਘੰਟਾ ਲਾ ਦੇਣਾ ਜੀ ਪਤਾ ਨਹੀਂ ਤੁਹਾਨੂੰ ਉਬੇਦਿਆ ਹੈ ਕਿੱਥੇ ਜੀ ਜੋਨਾ ਕਿੱਥੇ ਜੇ ਨਹੂਮ ਕਿੱਥੇ ਜੇ ਹਬਾਕੂ ਕਿੱਥੇ ਜੇ 66 ਕਿਤਾਬਾਂ ਇਹਦੇ 'ਚ ਇੰਨੀ ਕੁ ਕਿਤਾਬ ਜੇ ਇਹ ਨਹੀਂ ਤੁਸੀਂ ਪੜ੍ਹੀ ਜੇ ਇਹਦੇ ਇਹ ਕਿਤਾਬ ਮੈਂ ਪੂਰੀ ਦੁਨੀਆ 'ਚ ਗਿਆ 120 ਦੇਸ਼ਾਂ 'ਚ ਜਾਂਦਾ ਮੈਂ ਸੇਵਾ ਕਰਨ ਲਈ ਦੁਨੀਆ ਦੇ ਅੰਦਰ ਕੋਈ ਇਹੋ ਜਿਹੀ ਸ਼ੈ ਨਹੀਂ ਜਿਹੜੀ ਮੈਂ ਨਹੀਂ ਲਈ ਜਿਹੜੀ ਮੈਨੂੰ ਨਹੀਂ ਦਿੱਤੀ ਯਿਸੂ ਨੇ ਕੋਈ ਇਹੋ ਜਿਹੀ ਦੁਨੀਆ ਦੀ ਜਗ੍ਹਾ ਨਹੀਂ ਜਿੱਥੇ ਮੈਂ ਨਹੀਂ ਗਿਆ ਹਰ ਚੀਜ਼ ਮੈਨੂੰ ਦਿਖਾ ਦਿੱਤੀ ਪ੍ਰਭੂ ਨੇ ਇਹ ਕਿਤਾਬ ਲੈ ਕੇ ਗਈ ਦੇਖਦੇ ਜੇ ਇਹ ਜ਼ਿੰਦਾ ਕਿਤਾਬ ਹੈ ਇਹ ਜ਼ਿੰਦਾ ਹੋ ਜਾਂਦੀ ਹੈ ਜਦੋਂ ਤੁਸੀਂ ਇਹਦੇ ਚਰਨਾਂ 'ਚ ਆਉਂਦੇ ਜੇ ਇਹਨੂੰ ਢੂੰਡਦੇ ਜੇ ਅਤੇ ਜਦੋਂ ਪਾਪ ਹੁੰਦਾ ਨਾ ਤੁਹਾਡੇ ਅੰਦਰ ਫਿਰ ਨਹੀਂ ਤੁਹਾਨੂੰ ਸੁੱਝਦੀ ਹੈ ਪਾਪ ਨੇ ਤੁਹਾਨੂੰ ਇਹਦੇ ਨੇੜੇ ਨਹੀਂ ਆਉਣ ਦੇਣਾ ਅਤੇ ਇਹਨੇ ਤੁਹਾਨੂੰ ਪਾਪ ਦੇ ਨੇੜੇ ਨਹੀਂ ਜਾਣ ਦੇਣਾ ਹਾਲੇਲੂਇਆ ਹਾਲੇਲੂਇਆ ਇਹਨੂੰ ਖੋਲ੍ਹੋ ਅਤੇ ਪੜ੍ਹੋ ਆਪਣੇ ਘਰਾਂ 'ਚ ਅਸੀਂ ਸੇਵਕਾ ਹੀ ਕਰੀਦੀ ਔਨਲਾਈਨ ਮੈਨੂੰ ਲੋਕ ਗਵਾਹੀਆਂ ਲਿਖ ਕੇ ਭੇਜਦੇ ਜੇ ਕਿ ਅਸੀਂ 5 ਡਾਇਰੀਆਂ ਭਰ ਦਿੱਤੀਆਂ 365 ਪੰਨਿਆਂ ਦੀਆਂ ਲੋਕ ਜਿਹੜੇ ਪਾਸਟਰ ਨੇ ਉਹ ਲਿਖਦੇ ਨੇ ਕਿ ਅਸੀਂ BTH ਕੀਤੀ MDiv ਕੀਤੀ MPH ਕੀਤੀ ਤੁਸੀਂ ਸਾਨੂੰ ਲੋਕਡਾਊਨ 'ਚ ਇੰਨਾ ਕਲਾਮ ਸਿਖਾਇਆ ਜੇ ਕਿ ਜਿਹੜਾ ਅਸੀਂ ਉੱਥੇ 5 ਸਾਲਾਂ 'ਚ ਸਿੱਖਿਆ ਉਹ 1% ਵੀ ਨਹੀਂ ਜੀ ਉਹਦੇ ਇੰਨਾ ਵਚਨ ਅਸੀਂ ਸਿੱਖਿਆ ਜੇ ਲੋਕ ਆਪਣੇ LED ਸਕਰੀਨ 'ਚ ਲਾ ਕੇ ਪਿੱਛੇ ਕੀ ਕੀ ਲੋਕ ਬੈਠੇ ਹੁੰਦੇ ਆ ਵਚਨ ਲਿਖਦੇ ਆ ਵਚਨ ਪੜ੍ਹ ਰਹੇ ਆ ਹਾਲੇਲੂਇਆ ਕਿਉਂ ਰੱਬ ਨੇ ਤੁਹਾਨੂੰ ਬਿਠਾਇਆ ਜੇ ਬੰਨ ਕੇ ਤੁਸੀਂ ਬੰਦੇ ਦੇ ਪੁੱਤ ਥੋੜ੍ਹਾ ਬਣਨਾ ਜੀ ਤੁਹਾਨੂੰ ਕੋਈ ਕਹਿੰਦਾ ਨਾ ਬੰਦਗੀ 'ਚ ਜਾਣਾ ਤੁਸੀਂ ਕਹਿੰਦੇ ਲੈ ਮੇਰੀ ਤਾਂ ਦਿਹਾੜੀ ਮਰ ਜਾਣੀ ਜੀ ਮੈਂ ਤਾਂ ਕੰਮ 'ਤੇ ਜਾਣਾ ਹੁਣ ਬੈਠੇ ਨਾ ਘੁੱਗੂ ਬਣ ਕੇ ਘਰਾਂ ਮੂੰਹ 'ਤੇ ਲਾ ਕੇ ਟੋਪੇ ਜੇ ਹੈਂ ਪਰਮੇਸ਼ਰ ਸਭ ਕੁਛ ਕਰਾ ਦਿੰਦਾ ਉਹ ਬੰਦੇ ਬਣਾਉਣੇ ਆਉਂਦਾ ਉਹਨੂੰ ਇਸ ਲਈ ਇਹ ਕੰਮ ਆਇਆ ਤਾਂ ਕਿ ਮੁੜੋ ਤੁਸੀਂ ਪਰਮੇਸ਼ਰ ਵੱਲ ਢੂੰਡੋ ਉਹਨੂੰ ਕਿਉਂ ਇਹ ਬਲਾ ਆਈ ਧਰਤੀ ਦੇ ਉੱਤੇ ਕਿਉਂ ਸਜ਼ਾ ਆਈ ਜੇ ਇਹਦਾ ਕਾਰਨ ਲੱਭੋ ਪਰਮੇਸ਼ਰ ਵੱਲ ਪਰਤੋ ਆਪਣੇ ਬੁਰੇ ਕੰਮ ਪਾਪ ਗੰਦੇ ਕੰਮ ਤਿਆਗੋ ਗੁਪਤ ਗੁਨਾਹ ਤਿਆਗੋ ਉਹਦੇ ਵੱਲ ਮੁੜੋ ਤਾਂ ਕਿ ਆਪਣੇ ਲਹੂ ਦੇ ਨਾਲ ਤੁਹਾਨੂੰ ਧੋਵੇ ਹਾਲੇ ਰਾਜਾ ਦਾਊਦ ਨੇ ਇੱਕ ਕੰਮ ਕੀਤਾ ਸੀ ਪਹਿਲਾ ਇਤਿਹਾਸ ਉਹਦੇ 16:4 'ਚ ਲਿਖਿਆ ਹੈ ਰਾਜਾ ਦਾਊਦ ਨੇ ਉੱਥੇ ਸਕ੍ਰਾਈਬ ਬਿਠਾਏ ਸੀ ਸਕ੍ਰਾਈਬ ਕੌਣ ਹੁੰਦੇ ਸਨ ਇਹ ਲਾਵੀ ਹੁੰਦੇ ਸਨ ਪਰਮੇਸ਼ਰ ਦੇ ਦਾਸ ਹੁੰਦੇ ਸਨ ਜਿਹੜੇ ਲਿਖਦੇ ਸਨ ਜੋ ਕੁਝ ਦਾਊਦ ਦੇ ਤੰਬੂ ਦੇ ਵਿੱਚ ਘਟਦਾ ਸੀ ਸਭ ਕੁਝ ਲਿਖਿਆ ਜਿਸ ਵੇਲੇ ਕੋਈ ਆਤਮਾ 'ਚ ਭਰ ਜਾਂਦਾ ਸੀ ਗਵਈਆ ਜਾਂ ਲੇਵੀ ਔਰ ਨਬੂਵਤ ਕਰਨ ਲੱਗਦਾ ਸੀ ਇੱਕ ਬੰਦਾ ਬੈਠਾ ਹੁੰਦਾ ਸੀ ਸਕ੍ਰਾਈਬ ਲਿਖਣ ਵਾਲਾ ਸਾਰੀਆਂ ਗੱਲਾਂ ਨੂੰ ਕੀ ਕਰਦਾ ਸੀ ਰਿਕਾਰਡ ਕਰਦਾ ਸੀ ਉੱਥੇ ਇਹ ਜ਼ਬੂਰ ਪੈਦਾ ਹੋਏ ਨੇ ਬਾਈਬਲ 'ਚ ਜਿਹੜੇ ਲਿਖੇ ਨੇ ਰਾਜਾ ਦਾਊਦ ਦੇ ਤੰਬੂ ਦੇ ਵਿੱਚ ਰਾਜਾ ਦਾਊਦ ਦੇ ਤੰਬੂ ਦੀ ਖਾਸੀਅਤ ਕੀ ਸੀ ਰਾਜਾ ਦਾਊਦ ਦੇ ਤੰਬੂ ਵਿੱਚ ਹਰ ਬੰਦਾ ਜਾ ਸਕਦਾ ਸੀ ਐਦ ਦੇ ਸੰਦੂਕ ਦੇ ਕੋਲ ਮੂਸਾ ਦੇ ਤੰਬੂ ਦੇ ਵਿੱਚ ਨਹੀਂ ਸੀ ਜਾ ਸਕਦਾ ਜਿਹੜੀ ਏਲੀ ਦੇ ਵੇਲੇ ਹੈਕਲ ਬਣੀ ਸ਼ਿਲੋਹ 'ਚ ਉੱਥੇ ਨਹੀਂ ਸੀ ਜਾ ਸਕਦਾ ਜਿਹੜਾ ਗਿਬਿਓਨ ਦੇ ਵਿੱਚ ਹੈਕਲ ਬਣਾਈ ਗਈ ਅਬੀਆਤਾਰ ਜਿੱਥੇ ਯਾਜਕ ਸੀ ਜ਼ਦੋਕ ਜਿੱਥੇ ਯਾਜਕ ਸੀ ਉੱਥੇ ਨਹੀਂ ਸੀ ਜਾ ਸਕਦਾ ਜਿਹੜੀ ਹੈਕਲ ਇਜ਼ਰਾ ਨਹੀਮੀਆਂ ਅਤੇ ਜ਼ਰੂਬਾਬਲ ਨੇ ਬਣਾਈ ਉਸ ਹੈਕਲ ਵਿੱਚ ਸਧਾਰਨ ਬੰਦਾ ਨਹੀਂ ਸੀ ਬਣ ਸਕਦਾ ਰਾਜਾ ਦਾਊਦ ਨੇ ਤੰਬੂ ਬਣਾਇਆ ਕਿਉਂਕਿ ਰਾਜਾ ਦਾਊਦ ਨਬੀ ਹੈ ਰਾਜਾ ਦਾਊਦ ਨੂੰ ਪਰਮੇਸ਼ੁਰ ਦੀ ਆਰਾਧਨਾ ਕਰਨ ਦੇ ਭੇਦ ਪਤਾ ਹੈ ਕਿਉਂ ਦਿਲ ਦੇ ਮੁਆਫਿਕ ਹੈ ਉਹਨੂੰ ਯਹੋਵਾ ਦੀ ਉਪਾਸਨਾ ਕਰਨੀ ਆਉਂਦੀ ਅੱਜ ਲੋਕਾਂ ਨੂੰ
परमेश्वर की उपासना की कुंजियां नहीं पता। प्रभु यीशु पतरस नूं कहिंदा है मैं तैनूं दाऊद दे घराने की कुंजियां दिना है। वह कड़ियां कुंजियां ने? हालेलुया, वह कुंजियां ने इबादत दियां, आराधना दियां, परस्तिश दियां, उहदे हजूर दे विच ज़बूर गाण दियां, स्तुति करन दे विच उहदी सेवा करन दियां, इह कुंजियां ने। हालेलुया, इह कुंजियां ने, परस्तिश दी कुंजी, इबादत दी कुंजी हर दरवाजा तुहाडे लई खोलेगी। हालेलुया, इबादत दी चाबी तुहाडे लई हर दरवाजा खोलेगी। राजा दाऊद नचदा है और इस तरह नचदा है, राजा दाऊद ने एक ईफोद पाया जिहड़ा याजक का कपड़ा हुंदा, अंडर गारमेंट, महायाजक जिहड़ी वर्दी पांदा सी उहदे थल्ले एक लिनन दा कपड़ा पांदा सी। राजा दाऊद ने कपड़ा पाया, जिहड़े याजक दे कपड़े हुंदे सन उह तीन तरह दे हुंदे सन, एक पूरा गिट्टे तक कजदा सी, एक गोडे तक हुंदा सी, एक सिर्फ इत्थे मिनी स्कर्ट की तरह। शायद राजा दाऊद ने जिहड़ा लीड़ा पाया है मिनी स्कर्ट की तरह है, वह नचदा आ रहा है तो उहदी तीवी नूं राजा दाऊद का डांस पसंद, वह सोच रही है कि राजा राजा होके एडा अश्लील जिहा डांस कर रहा है, पर दाऊद बंदियां दे लई नच नहीं जे रहा। मैं गाना जे बंदियां लई नहीं जे गाँदा। कई वर्शिप लीडर कहिंदे जी वह भाई जी की फरमायश से मैं गा रहा, मैं यह काम नहीं जे करदा, वह तुहाडी फरमायश आई तां मैं गा रहा, मैं तुहानूं एंटरटेन करन लई नहीं आया, मैं इत्थे परफॉर्मेंस देन लई नहीं आया तुहाडे विच, मैनूं आत्महान ने घल्लिया उहदे काम करन दे लई आया। हालेलुया, एक सच्चा परमेश्वर का बंदा परमेश्वर लई करदा जो भी काम करदा, वह गाँदा है यहोवा दे लई गाँदा। हालेलुया, हालेलुया, बंदियां नूं एंटरटेन करन लई नहीं जे गाणा, यहोवा दी परस्तिश करनी। राजा दाऊद नूं किसे तों कोई फिक्र नहीं कोई की सोच रहा है, ਉਹ ਆਪਣੀ ਤੀਵੀ ਨੂੰ ਕੀ ਕਹਿੰਦਾ ਹੈ, ਉਹਦੀ ਤੀਵੀ ਜਿਹੜੀ ਹੈ ਸ਼ਾਊਲ ਦੀ ਬੇਟੀ ਹੈ, ਉਹ ਰਜਵਾੜੇ 'ਚੋਂ ਆਈ ਹੈ, ਰਜਵਾੜੇ 'ਚੋਂ, ਉਹਨੂੰ ਰਜਵਾੜੇ ਦੀ ਸ਼ਾਨ ਸ਼ੌਕਤ ਬੜੀ ਪਿਆਰੀ ਹੈ। ਅਸੀਂ ਤਾਂ ਰਜਵਾੜੇ ਹੁੰਦੇ ਹਾਂ, ਰਾਜਿਆਂ ਦੀ ਤਾਂ ਸ਼ਾਨ ਸ਼ੌਕਤ ਹੁੰਦੀ, ਰਾਜੇ ਥੋੜ੍ਹਾ ਇੱਦਾਂ ਨੱਚਦੇ ਸਧਾਰਨ ਲੋਕਾਂ ਦੇ, ਰਾਜਿਆਂ ਨੂੰ ਵੀ ਇੱਧਰ ਜਾਣਾ ਚਾਹੀਦਾ। ਰਾਜਾ ਦਾਊਦ ਕਹਿੰਦਾ ਹੈ ਮੇਰੇ ਪਰਮੇਸ਼ਰ ਯਹੋਵਾ ਨੇ ਮੈਨੂੰ ਰੂੜੀ ਦੇ ਢੇਰ ਤੋਂ ਚੁੱਕ ਕੇ ਅਤੇ ਰਾਜਾ ਮੈਂ ਤਾਂ ਇਹਦੇ ਨਾਲੋਂ ਵੀ ਹੋਰ ਹੋਰ ਭੱਦਾ ਕੰਮ ਯਹੋਵਾ ਦੇ ਲਈ, ਜੇ ਤੂੰ ਇਹਨੂੰ ਸਮਝਦੀ ਹੈ ਤੇ ਮੈਂ ਇਹਦੇ ਨਾਲ ਵੀ ਮੈਂ ਲੀੜੇ ਉਪਰਲਾ ਲੀੜਾ ਵੀ ਲਾ ਕੇ ਯਹੋਵਾ ਦੇ ਮੂਹਰੇ ਨੱਚਾਂਗਾ। ਹਾਲੇਲੂਇਆ, ਕਿਉਂ? ਕਿਉਂਕਿ ਉਹ ਯਹੋਵਾ ਦੀ ਪ੍ਰਸਤਿਸ਼ ਕਰਦਾ ਹੈ। ਹਾਲੇਲੂਇਆ, ਯਹੋਵਾ ਦੀ ਆਰਾਧਨਾ, ਜਿਸ ਵੇਲੇ ਦਾਊਦ ਰਾਜਾ ਬਣਿਆ ਇਜ਼ਰਾਇਲ 'ਤੇ ਖੁਸ਼ਹਾਲੀ ਆ ਗਈ, ਕਿਉਂਕਿ ਦਾਊਦ ਇਬਾਦਤ ਕਰਨ ਵਾਲਾ ਹੈ, ਪ੍ਰਸਤਿਸ਼ ਕਰਨ ਵਾਲਾ ਹੈ, ਅਤੇ ਜਿਸ ਵੇਲੇ ਸ਼ਾਊਲ ਰਾਜ ਕਰ ਰਿਹਾ ਸੀ ਉਸ ਵੇਲੇ ਕੀ ਹੋਇਆ, ਲੋਕ ਕੰਗਾਲ ਸੀ, ਲੋਕ ਦੁਖੀ ਸੀ, ਅਤੇ ਇਜ਼ਰਾਇਲ ਦਾ ਬਹੁਤ ਮਾੜਾ ਹਾਲ ਸੀ। ਹਾਲੇਲੂਇਆ, ਪਹਿਲਾ ਇਤਿਹਾਸ 16 ਦੇ ਆਏ ਅਗਰ ਤੁਸੀਂ ਪੜ੍ਹੋਗੇ, ਬਾਅਦ 'ਚ ਪੜ੍ਹ ਲੈਣਾ, 24 ਘੰਟੇ ਆਰਾਧਨਾ ਹੋ ਰਹੀ ਹੈ ਦਾਊਦ ਦੇ ਤੰਬੂ ਵਿੱਚ, ਕਿਹਦੇ ਵਿੱਚ, ਅਤੇ ਕੀ ਲਿਖਿਆ ਪਰਮੇਸ਼ੁਰ ਨੇ, ਪ੍ਰੇਰਿਤਾਂ ਦੇ ਕੰਮ 15 ਦੇ ਆਏ ਦਾ 15-16 ਵਚਨ ਮੁੜ ਕੇ ਪੜ੍ਹ ਲਓ ਇੱਕ ਵਾਰ, ਪ੍ਰੇਰਿਤਾਂ ਰਸੂਲਾਂ ਦੇ ਕਰਤੱਵ 15 ਦੇ ਆਏ ਉਹਦਾ 15-16 ਵਚਨ ਪੜ੍ਹੋ, ਪੜ੍ਹੀਏ ਕੀ ਲਿਖਿਆ, ਪ੍ਰੇਰਿਤਾਂ ਦੇ ਕੰਮ 15 ਉਹਦਾ 15-16 ਵਚਨ, ਅਤੇ ਨਬੀਆਂ ਦੇ ਵਚਨ ਇਸ ਨਾਲ ਮਿਲਦੇ ਹਨ ਜਿਵੇਂ ਲਿਖਿਆ ਹੈ ਇਹਦੇ ਪਿੱਛੋਂ ਮੈਂ ਮੁੜ ਆਵਾਂਗਾ। ਪ੍ਰਭੂ ਕਹਿੰਦਾ ਇਹਦੇ ਪਿੱਛੋਂ ਮੈਂ ਆਵਾਂਗਾ ਖੁਦ, ਪ੍ਰਭੂ ਕਹਿ ਰਿਹਾ ਇਹਨਾਂ ਦਿਨਾਂ ਦੇ ਵਿੱਚ ਮੈਂ ਖੁਦ ਆਉਣਾ ਹੈ। ਹਾਲੇਲੂਇਆ, ਪ੍ਰਭੂ ਨੇ ਖੁਦ ਆ ਕੇ ਸੇਵਾ ਕਰਨੀ ਹੈ, ਮੇਰੇ ਵਰਗੇ ਬੰਦਿਆਂ ਦੀ ਸੇਵਕਾ ਹੀ ਬੰਦ ਹੋ ਜਾਣੀ ਹੈ, ਪ੍ਰਭੂ ਨੇ ਖੁਦ ਆਉਣਾ ਜੀ। ਹਾਲੇਲੂਇਆ, ਤੇ ਕਿੱਥੇ ਆਉਣਾ ਉਹਨੇ, ਕੀ ਕਰਨਾ, ਪੜ੍ਹੋ ਅੱਗੇ, ਅਤੇ ਦਾਊਦ ਦੇ ਟਿੱਕੇ ਹੋਏ ਡੇਰੇ ਨੂੰ ਬਣਾਵਾਂਗਾ। ਦਾਊਦ ਦਾ ਤੰਬੂ ਜਿਹੜਾ ਡਿੱਗ ਗਿਆ ਹੈ, ਦਾਊਦ ਦਾ ਤੰਬੂ ਕੀ ਹੋ ਗਿਆ ਹੈ, ਡਿੱਗਿਆ ਪਿਆ ਜੀ, ਇਹ ਡਿੱਗ ਗਿਆ ਜੀ ਯਾਜਕਾਂ ਨੇ, ਇਹ ਡਿੱਗ ਗਿਆ ਨੇ ਪ੍ਰਜਾ ਨੇ, ਇਜ਼ਰਾਇਲ ਦੀ ਪ੍ਰਜਾ ਨੇ, ਇਹ ਡਿੱਗਿਆ ਜੇ ਪਾਪ ਦੇ ਕਾਰਨ, ਅਧਰਮ ਦੇ ਕਾਰਨ, ਜਨਾਹਕਾਰੀ ਦੇ ਕਾਰਨ, ਹਰਾਮਕਾਰੀ ਦੇ ਕਾਰਨ, ਇਹ ਡਿੱਗਿਆ ਜੇ ਯਹੋਵਾ ਦੇ ਪੁੱਤਰ ਯਿਸੂ ਮਸੀਹ ਦੇ ਲਹੂ ਨੂੰ ਪੈਰਾਂ ਦੇ ਹੇਠ ਮਿੱਦਣ ਦੇ ਕਾਰਨ। ਪ੍ਰਭੂ ਕਹਿੰਦਾ ਮੈਂ ਵਾਪਸ ਆਵਾਂਗਾ ਅਤੇ ਦਾਊਦ ਦੇ ਤੰਬੂ ਨੂੰ ਕੀ ਕਰਾਂਗਾ, ਖੜਾ ਕਰਾਂਗਾ ਮੁੜ ਕੇ। ਪਰਮੇਸ਼ੁਰ ਇਹ ਨਹੀਂ ਕਹਿੰਦਾ ਕਿ ਮੈਂ ਆ ਕੇ ਮੂਸਾ ਦੇ ਤੰਬੂ ਨੂੰ ਖੜਾ ਕਰਾਂਗਾ, ਪਰਮੇਸ਼ੁਰ ਇਹ ਵੀ ਨਹੀਂ ਕਹਿੰਦਾ ਮੈਂ ਆ ਕੇ ਸੁਲੇਮਾਨ ਦੀ ਹੈਕਲ ਬਣਾਵਾਂਗਾ, ਪਰਮੇਸ਼ੁਰ ਇਹ ਵੀ ਨਹੀਂ ਕਹਿੰਦਾ ਮੈਂ ਆ ਕੇ ਹੈਰੋਦੇਸ ਦੀ ਹੈਕਲ ਬਣਾਵਾਂਗਾ, ਪਰਮੇਸ਼ੁਰ ਕਹਿੰਦਾ ਦਾਊਦ ਦੇ ਤੰਬੂ ਨੂੰ ਕੀ ਕਰਾਂਗਾ। ਹਾਲੇਲੂਇਆ, ਤਾਂ ਕਿ ਦਾਊਦ ਦੇ ਤੰਬੂ ਦੇ ਵਿੱਚ ਕੀ ਹੋਵੇ, ਸਤੁਤੀ ਹੋਏ, ਆਰਾਧਨਾ ਹੋਏ, ਭਜਨ ਹੋਣ, ਕੀਰਤਨ ਹੋਣ,
ਤੇ ਦਾਊਦ ਦੇ ਤੰਬੂ ਦੇ ਵਿੱਚ ਰੱਬ ਦੀ ਹਜ਼ੂਰੀ ਹਰ ਇੱਕ ਬੰਦੇ ਨੂੰ ਮਿਲ ਸਕੇ। ਐਤ ਦਾ ਸੰਦੂਕ ਉੱਥੇ ਹੋਵੇ ਤੇ ਐਤ ਦੇ ਸੰਦੂਕ ਦੇ ਉੱਤੇ ਸ੍ਰਿਸ਼ਟੀ ਦਾ ਰਚਿਤਾ ਸੈਨਾਵਾਂ ਦਾ ਯਹੋਵਾ ਖੁਦ ਵਿਰਾਜਮਾਨ ਹੋਵੇ ਤੇ ਇਸਰਾਇਲੀ ਜਿਹੜਾ ਜਿਉਂਦਾ ਪਰਮੇਸ਼ੁਰ ਇਸਰਾਇਲ ਦਾ ਆਪਣੀ ਪਰਜਾ ਦੇ ਵਿੱਚ ਲੌਟ ਕੇ ਆਏ ਹਨ। ਪ੍ਰਭੂ ਕਹਿੰਦਾ ਮੈਂ ਆਪਣੀ ਪਰਜਾ ਦੇ ਵਿੱਚ ਲੌਟਾਂਗਾ, ਲੇਕਿਨ ਕੁੰਜੀ ਕੀ ਏ? ਕੁੰਜੀ ਏ ਪ੍ਰਸਤਿਸ਼, ਕੁੰਜੀ ਏ ਆਪਣੇ ਗੁੱਜੇ ਪਾਪ ਬਦਕਾਰੀ ਹਰਾਮਕਾਰੀਆਂ ਨੂੰ ਤਿਆਗਣਾ, ਹਾਲੇਲੂਇਆ, ਤੇ ਪਰਮੇਸ਼ੁਰ ਦੇ ਪਿੱਛੇ ਮੁੜਨਾ ਪੂਰੇ ਦਿਲ ਦੇ। ਆਓ ਅਸੀਂ ਆਪਣੀ ਅੱਖਾਂ ਬੰਦ ਕਰੀਏ ਸਰ, ਹਾਲੇਲੂਇਆ। ਹਾਲੇਲੂਇਆ, ਹਾਲੇਲੂਇਆ। ਦਾਊਦ ਦਾ ਤੰਬੂ ਤੁਹਾਡੀ ਦੇਹ ਹੈ, ਇਹ ਤੁਹਾਡਾ ਸਰੀਰ ਹੈ, ਇਹ ਜਿਹੜਾ ਮੇਰਾ ਸਰੀਰ ਹੈ, ਇਹ ਪਾਪ ਲਈ ਲੁੱਚਪਨ ਦੇ ਲਈ ਨਹੀਂ ਹੈ। ਹੁਣ ਬਚਨ ਚ ਲਿਖਿਆ ਸਰੀਰ ਦੇ ਗੰਦੇ ਮੰਦੇ ਕੰਮਾਂ ਨੂੰ ਮਾਰ ਸਕੋ, ਹਨੇਰੇ ਦੇ ਕੰਮਾਂ ਦਾ ਤਿਆਗ ਕਰੋ ਤੇ ਜੋਤੀ ਦੇ ਲੀੜੇ ਪਾ ਲਓ, ਕਿਉਂਕਿ ਰਾਤ ਬੀਤ ਗਈ ਤੇ ਦਿਨ ਚੜ੍ਹਨ ਵਾਲਾ ਹੈ। ਜਿਹੜੇ ਮਸੀਹ ਦੇ ਨੇ ਉਹਨਾਂ ਨੇ ਸਰੀਰ ਦੀ ਵਾਸਨਾਵਾਂ ਨੂੰ ਕਰੂਸ ਦੇ ਉੱਤੇ ਚੜ੍ਹਾ ਦਿੱਤਾ ਹੈ। ਜਿਹੜੇ ਮਸੀਹ ਦੇ ਨੇ ਉਹਨਾਂ ਨੇ ਮਸੀਹ ਨੂੰ ਪਹਿਨ ਲਿਆ। ਹਾਲੇਲੂਇਆ। ਆਪਣਾ ਜੀਵਨ ਪ੍ਰਭੂ ਨੂੰ ਅਰਪਣ ਕਰੀਏ, ਪ੍ਰਭੂ ਨੂੰ ਕਹੀਏ। ਬਚਨ 'ਚ ਲਿਖਿਆ ਸੰਤ ਪੌਲਸ ਕਹਿੰਦਾ ਕਿ ਤੁਸੀਂ ਨਹੀਂ ਜਾਣਦੇ ਕਿ ਤੁਸੀਂ ਪਵਿੱਤਰ ਆਤਮਾ ਦਾ ਮੰਦਰ ਹੋ? ਸਾਡੀ ਦੇਹ ਤੰਬੂ ਏ ਦਾਊਦ ਦਾ, ਜਿਹਨੂੰ ਯਹੋਵਾ ਖੜਾ ਕਰਨਾ ਚਾਹੁੰਦਾ। ਅੱਖਾਂ ਬੰਦ ਕਰੀਏ, ਆਪਣੇ ਹੱਥ ਉਠਾਈਏ ਸਭ। ਹਾਲੇਲੂਇਆ, ਹਾਲੇਲੂਇਆ। ਆਪਣਾ ਦਿਲ ਖੋਲੀਏ ਪਰਮੇਸ਼ੁਰ ਦੇ ਨਾਲ, ਪਰਮੇਸ਼ੁਰ ਦੇ ਮੂਹਰੇ ਆਪਣੇ ਸਾਰੇ ਪਾਪ, ਗੁੱਜੇ ਗੁਨਾਹ, ਗੁਪਤ ਬਦਕਾਰੀਆਂ, ਅੰਦਰੂਨੀ ਬੰਧਨ ਤੁਸੀਂ ਜਾਣਦੇ ਜੀ ਸਭ ਤੁਹਾਡੀ ਅੱਖਾਂ ਦੇ ਮੂਹਰੇ ਆ ਰਹੇ ਨੇ, ਤੁਹਾਡੇ ਵਿਵੇਕ 'ਚ ਉੱਠ ਰਹੇ ਨੇ, ਤੁਹਾਡੇ ਜ਼ਮੀਰ ਦੇ ਵਿੱਚ ਦਿਖ ਰਹੇ ਨੇ ਉਹ ਸਾਰੇ ਕੰਮ। ਅੱਜ ਉਹਨਾਂ ਦਾ ਤਿਆਗ ਕਰੀਏ ਪਰਮੇਸ਼ੁਰ ਦੇ ਮੂਹਰੇ। ਪਰਮੇਸ਼ੁਰ ਤੁਹਾਨੂੰ ਦਾਊਦ ਦਾ ਖੈਮਾ ਬਣਾਏਗਾ, ਜਲਾਲ ਦੇ ਨਾਲ ਭਰੇਗਾ। ਤੁਹਾਡੇ ਅੰਦਰ ਦਾਊਦ ਦੇ ਤੰਬੂ 'ਚ ਸਤੁਤੀ, ਆਰਾਧਨਾ, ਪਰਸਤਿਸ਼, ਉਹ ਤੁਹਾਨੂੰ ਕੁੰਜੀਆਂ ਦੇਵੇਗਾ ਪਰਮੇਸ਼ੁਰ ਦੀ ਇਬਾਦਤ ਕਰਨ ਦੀਆਂ। ਪਵਿੱਤਰ ਆਤਮਾ ਖੁਦ ਸਿਖਾਏਗਾ। ਹਾਲੇਲੂਇਆ। ਆਪਣੇ ਹੱਥ ਉਠਾਈਏ ਸਭ। ਹਾਲੇਲੂਇਆ। ਚੰਗੀ ਤਰ੍ਹਾਂ ਦੋ ਦੇ ਮੇਰੀ ਕਰ ਸਫਾਈ, ਮੈਨੂੰ ਕਰ ਤੂੰ ਪਾਕ ਸਾ, ਮੈਨੂੰ ਕਰ ਤੂੰ ਪਾਕ ਸਾ, ਸਭ ਬੋਲੇ me।
ਪਿੱਛੇ ਪਿੱਛੇ ਗਈ ਸਵਰਗੀ ਪਿਤਾ ਹੋਮ ਬਲੀ ਤੇ ਮੇਲ ਬਲੀ ਤੋਂ ਤੂੰ ਪ੍ਰਸੰਨ ਨਹੀਂ ਹੁੰਦਾ ਤੂੰ ਟੁੱਟਾ ਦਿਲ ਚਾਹੁੰਦਾ ਹੈ ਹਲੀਮ ਰੂਹ ਚਾਹੁੰਦਾ ਹੈ ਪ੍ਰਭੂ ਮੈਂ ਤੇਰੇ ਜ਼ੋਰ ਚ ਆਉਂਦਾ ਮੇਰੇ ਚ ਕੋਈ ਖੂਬੀ ਕੋਈ ਲਿਆਕਤ ਨਹੀਂ ਪ੍ਰਭੂ ਯਿਸੂ ਨਾਸਰੀ ਆਪਣੀ ਜਵਾਨੀ ਦੇ ਪਵਿੱਤਰ ਲਹੂ ਨਾਲ ਮੈਨੂੰ ਧੋ ਮੇਰੇ ਅੰਦਰੂਨੀ ਜੂਏ ਤੋੜ ਮੇਰੇ ਬੰਧਨ ਤੋੜ ਮੇਰੀ ਜ਼ਿੰਦਗੀ 'ਚ ਜਿਹੜਾ ਸੰਘਰਸ਼ ਹੈ ਪਾਪ ਦੇ ਨਾਲ ਬਦਕਾਰੀ ਦੇ ਨਾਲ ਉਹਦੇ 'ਤੇ ਮੈਨੂੰ ਜਿੱਤ ਦੇ ਮੈਨੂੰ ਅੰਦਰੋਂ ਆਜ਼ਾਦ ਕਰ ਤਾਂ ਕਿ ਮੈਂ ਇੱਕ ਪੰਛੀ ਦੀ ਤਰ੍ਹਾਂ ਉੱਡਾਂ ਅਤੇ ਤੇਰੇ ਸਕੂਨ ਦੇ ਨਾਲ ਤੇਰੀ ਹਜ਼ੂਰੀ ਨਾਲ ਤੇਰੇ ਇਤਮਿਨਾਨ ਦੇ ਨਾਲ ਭਰ ਜਾਵਾਂ ਯਿਸੂ ਮਸੀਹ ਤੇਰੇ ਲਹੂ ਦੀ ਕੁਦਰਤ ਤੇਰੇ ਖੂਨ ਦੀ ਕੁਦਰਤ ਮੇਰੀ ਜੂਆਂ ਨੂੰ ਜੰਜੀਰਾਂ ਨੂੰ ਬੰਧਨਾਂ ਨੂੰ ਤੋੜੇ ਮੈਨੂੰ ਪਵਿੱਤਰ ਜੀਵਨ ਦੇ ਅਗਨੀ ਦੇ ਨਾਲ ਭਰਿਆ ਜੀ ਅੱਗ ਦੇ ਨਾਲ ਭਰਿਆ ਜੀ ਪਵਿੱਤਰ ਆਤਮਾ ਦੇ ਅੱਗ ਦਾ ਬਪਤਿਸਮਾ ਮੈਨੂੰ ਦੇ ਮੈਂ ਦਾਊਦ ਦਾ ਤੱਬੂ ਇਸ ਗਿਰੇ ਤੱਬੂ ਨੂੰ ਖੜਾ ਕਰ ਤਾਂ ਕਿ ਮੇਰੇ ਦਿਲ ਦੇ ਉੱਤੇ ਐਤ ਦਾ ਸੰਦੂਕ ਸਥਾਪਿਤ ਹੋਵੇ ਅਤੇ ਖੁਦਾਵੰਦ ਤੇਰੀ ਸਤੁਤੀ ਤੇਰੀ ਹਮਦ ਤੇਰੀ ਆਰਾਧਨਾ ਇਹ ਤੰਬੂ ਦੇ ਅੰਦਰ ਮੁਸਲਸਲ ਜਾਰੀ ਰਹੇ ਹਾਲੇਲੂਯਾ ਤੇਰੇ ਕਲਾਮ ਨੂੰ ਮੈਨੂੰ ਉੱਤੇ ਖੋਲ ਮੇਰੀ ਜ਼ਿੰਦਗੀ ਬਦਲ ਮੈਨੂੰ ਗਹਿਰਾਈ 'ਚ ਲੈ ਕੇ ਜਾ ਮੇਰੇ 'ਤੇ ਕਿਰਪਾ ਕਰ ਯਿਸੂ ਮਸੀਹ ਮੇਰੇ ਜੀਵਨ 'ਚ ਪਵਿੱਤਰ ਆਤਮਾ ਦੀ ਇੱਕ ਨਵੀਂ ਲਹਿਰ ਭੇਜ ਨਵੀਂ ਬਿਦਾਰੀ ਭੇਜ ਹਾਲੇਲੂਯਾ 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 ਤੇਰੇ ਲਹੂ ਦੀ ਜੈ ਯਿਸੂ ਮਸੀਹ ਤੇਰੇ ਲਹੂ ਦੀ ਜੈ ਯਿਸੂ ਮਸੀਹ ਤੇਰੇ ਪਵਿੱਤਰ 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 ਲਹੂ ਦੀ ਜੈ ਹਾਲੇਲੂਯਾ ਤੇਰਾ ਧੰਨਵਾਦ ਯਿਸੂ ਮਸੀਹ ਦੇ ਨਾਮ ਦੇ ਵਿੱਚ